करोड़ प्यारी साध संगत जी और मन बिरतियां एकाग्र करदे हुए गुरु चरणा दे विच बिरतियां ने जोड़दे हुए गज के बोलना जी। वाहिगुरु जी का खालसा वाहिगुरु जी की फतेह। करोड़ प्यारी साध संगत जी, अज जिवें आपां सारे जाणदे हां कि कोरोना वायरस COVID-19 का महामारी का बहुत फैलाव हो चुका है। आप जी सारी संगत भलीभांत जानते हो कि इहो जिहियां महामारियां तां जुगां जुगां तो चलदियां आ रही, एक कोई नवीं गल नहीं है। जुगां जुगां तो महामारियां चलदियां आ रही और जुगां जुगां तो ही इन्हां दा इलाज भी चलता आ रहा। आप जी ध्यान दे नाल धन धन साहिब श्री गुरु ग्रंथ साहिब का ओट आसरा लैंदिया हो, अगर गुरबाणी ध्यान नाल पढ़ते हो तो धन धन साहिब श्री गुरु ग्रंथ साहिब जी संसार नूं मार्गदर्शन कराउंदे आ कि महामारियां चलदियां आई और ध्यान देना इन्हां दे इलाज भी चलते आए। कोई ना कोई बीमारी संसार दे उत्ते हर वेले हावी रही है। आप जी विचार करके देखना कि पहला समय दे अंदर जदों कोई बीमारी आउंदी सी तो उस बीमारी दा इलाज जिहनूं आपां तंत्रिक कहिंदे आ उह तंत्रिक लोग करिया करदे सी मंत्रां दे नाल। वो किसी एक इलाज एक बीमारी का इलाज एक बंदा एक मंत्र नाल कर सकता सी। वो की हुंदा सी किसी एक मंत्र नूं सिद्ध कर लेंदे सी। जदों उन्हें सिद्ध कर लेना सिद्ध करके तो उन्होंने किसी एक बीमारी का इलाज कर लग पैना। पर ध्यान देना केवल तो केवल एक बीमारी का ही इलाज कर सकते, इस तो बाद बीमारियों का इलाज नहीं कर सकते। अज भी आप जी देखते हो गए प्रचलित है कि किसी सज्जन के दाढ़ दर्द हो तो कई बार आप देखते हैं वो लोग नाम फांडा रख लेंगे। वो तंत्रिक विद्या है मंत्र के नाल, वो तुहाडी दाढ़ की जिहड़ी दर्द है उन्हें ठीक कर देंगे। तो विचार करना गुरु रूप प्यारी सत संगत जी, हौली हौली इस ढंग के नाल जिमें जिमें गांह बढ़ते गए तो आयुर्वैदिक दवाइया चल पी, उन्होंने जरिए बीमारियों के इलाज होने लगे। जब बीमारियों के इलाज होने लगे हुण विचार करने वाली गल है कि आयुर्वैदिक दवाई भी कुछ एक बीमारियां तक ही सीमित रही, फिर एलोपैथिक दवाइया शुरू हो गई। फिर एलोपैथिक दवाइया भी जिहड़ियां ने वह कुछ बीमारियों तक ही सीमित रही, फिर होम्योपैथिक शुरू हो गई, उन्हां दी भी कोई लिमिट रही। पर विचार करने वाली गल है कि अज तक किसी भी वैद ने किसी भी डॉक्टर ने किसी भी तंत्रिक ने सारे रोगों की एक दवाई का हामा नहीं भरिया। जो आप गुरु ग्रंथ साहब जी को पढ़ते हैं गुरु ग्रंथ साहब के दर्शाए मार्ग से चलते हैं, धन गुरु ग्रंथ साहब जी जगत गुरु है। ध्यान देना जगत गुरु है और ये पूरे संसार लिए सानू कुछ ना कुछ राह दिखाते हैं। तो गुरु नानक पातशाह धन गुरु ग्रंथ साहब जी जरिए इस संसार में ऐसी दवाई दसन लगे। विचार करो एक बीमारी का एक इलाज, पर गुरु साहबां ने बड़े प्यार दे नाल कहा 274 अंग दे पढ़ियो धन गुरु अर्जन देव महाराज जी मंजमें नानक गुरबाणी च बयान करन लगे। कहन लगे सर्व रोग का औखद नाम। कहते देख भाई ये जिहड़े संसारी वैद ने यह संसारी जड़ियां बूटियां ने संसारी दवाइयां ने ये किसी एक रोग का इलाज तो कर सकदियां ने, पर विचार करके देख जिहड़ा उस अकाल पुरख का नाम है यह सारिया ही बीमारियों नूं सारिया रोगों नूं जड़ तो खत्म कर सकता है। गुरु रूप प्यारी साहिब संगत जी बेशक यह महामारी अज आई है, हर इंसान सहमया होया है डरिया होया है, पर विचार करना गुरु साहबां ने बड़ी प्यार दे नाल सत्कार दे नाल गुरबाणी दे जरिए समझाउणा कीता निरभउ होए भजो भगवान। कहन लगे प्राणी सब तो पहला अपनी आत्मक वृत्ति नूं निरभउ कर। निरभउ का मतलब की हुंदा है किसी डर तो परां हो जाना। कहन लगे देख
ਸਭ ਤੋਂ ਪਹਿਲਾਂ ਆਪਣੀ ਆਤਮਿਕ ਬਿਰਤੀ ਨੂੰ ਇਸ ਸੰਸਾਰੀ ਡਰ ਤੋਂ, ਉਸ ਮੌਤ ਦੇ ਡਰ ਤੋਂ ਪਰਾਂ ਕਰਨ ਅਤੇ ਨਿਰਭਉ ਹੋ ਕੇ ਇਸ ਨਾਮ ਰੂਪੀ ਦਵਾਈ ਦੀ ਵਰਤੋਂ ਕਰਨ। ਕਿਉਂ? ਵਿਚਾਰ ਕਰਨ ਵਾਲੀ ਗੱਲ ਹੈ ਕਿ ਗੁਰੂ ਨੂੰ ਪਿਆਰੀ ਸਤਿ ਸੰਗਤ ਜੀ, ਅੱਜ ਅਸੀਂ ਸਹਿਮੇ ਹੋਏ ਹਾਂ, ਡਰੇ ਹੋਏ ਹਾਂ। ਹਰ ਇਨਸਾਨ ਦੇ ਅੰਦਰ ਇੱਕ ਚੀਜ਼ ਦੀ ਦੌੜ ਹੈ, ਮੈਂ ਮਰ ਨਾ ਜਾਵਾਂ। ਗੁਰੂ ਪਿਆਰਿਓ, ਕਿਤੇ ਵਿਚਾਰ ਕਰਕੇ ਦੇਖਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਜੋ ਸਾਨੂੰ ਘੱਲਦਾ ਹੈ, ਭੇਜਦਾ ਹੈ ਪਰਮਾਤਮਾ, ਤਾਂ ਅਸੀਂ ਇਸ ਸੰਸਾਰ ਦੇ ਉੱਤੇ ਆਉਂਦੇ ਹਾਂ। ਜਦੋਂ ਉਹਦਾ ਬੁਲਾਵਾ ਆਉਂਦਾ ਹੈ, ਸਾਨੂੰ ਜਾਣਾ ਪੈਂਦਾ ਹੈ। ਪਰ ਇੱਕ ਗੱਲ ਪੱਲੇ ਬੰਨਣਾ ਕਿ ਇਹ ਗੱਲ ਵਿਚਾਰ ਕਰਨ ਵਾਲੀ ਹੈ ਕਿ ਜ਼ਰੂਰੀ ਨਹੀਂ ਹੈ ਕਿ ਕੋਈ ਇਨਸਾਨ ਜਾਂ ਕੋਈ ਜੀਵ ਕਿਸੇ ਬਿਮਾਰੀ ਨਾਲ ਮਰਦਾ ਹੈ। ਧਿਆਨ ਦੇਣਾ, ਸਾਨੂੰ ਜਦੋਂ ਉਸ ਪਰਮਾਤਮਾ ਦਾ ਹੁਕਮ ਆਉਂਦਾ ਹੈ ਤਾਂ ਇਹ ਬਹਾਨਾ ਬਣਦਾ ਹੈ, ਸਾਡੀ ਮੌਤ ਹੋ ਜਾਂਦੀ ਹੈ। ਮੌਤ ਤੋਂ ਭਾਵ ਕਿ ਜਿਸ ਸਰੀਰ ਵਿੱਚ ਅਸੀਂ ਰਹਿ ਰਹੇ ਹਾਂ, ਇਹ ਸਰੀਰ ਸਾਨੂੰ ਛੱਡਣਾ ਪੈਂਦਾ ਹੈ, ਇੱਥੋਂ ਜਾਣਾ ਪੈਂਦਾ। ਕਿਸੇ ਹੋਰ ਸਰੀਰ ਦੀ ਤਿਆਰੀ ਅੱਗੇ ਪਰਮਾਤਮਾ ਨੇ ਕੀਤੀ ਹੁੰਦੀ ਹੈ, ਸਾਨੂੰ ਉਹਦੇ ਵਿੱਚ ਜਾਣਾ ਪੈਂਦਾ। ਸੋ ਵੱਡੀ ਗੱਲ ਨਹੀਂ ਹੈ, ਸਭ ਤੋਂ ਵੱਡੀ ਗੱਲ ਵਿਚਾਰਨ ਵਾਲੀ ਤਾਂ ਇਹ ਹੈ ਕਿ ਅਗਰ ਅਸੀਂ ਨਾਮ ਸਿਮਰਨ ਕਰਦੇ ਹਾਂ, ਅਗਰ ਅਸੀਂ ਗੁਰੂ ਦੇ ਸ਼ਬਦ ਨਾਲ ਜੁੜਦੇ ਹਾਂ ਤਾਂ ਵਿਚਾਰ ਕਰੋ, ਸਾਡੇ ਅੰਦਰ ਕੋਈ ਵੀ ਰੋਗ ਹੈ, ਉਸ ਰੋਗ ਦਾ ਇਲਾਜ ਕੇਵਲ ਦਾ ਕੇਵਲ ਨਾਮ ਹੈ। ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਲਿਖਦੇ ਆ 687 ਅੰਗ ਦੇ ਉੱਤੇ, ਬੜੇ ਪਿਆਰ ਨਾਲ ਫਰਮਾਉਂਦੇ ਨੇ, ਕਹਿੰਦੇ ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਦੇਖੋ ਧਿਆਨ ਨਾਲ ਪੰਕਤੀਆਂ ਪੜ੍ਹਨ ਵਾਲੀਆਂ ਨੇ, ਇਹ ਨਹੀਂ ਕਿ ਗੁਰਬਾਣੀ ਆਪ ਲੋਕ ਨਹੀਂ ਪੜ੍ਹਦੇ, ਆਪ ਜੀ ਵੀ ਪੜ੍ਹਦੇ ਹੋ, ਪਰ ਫਰਕ ਇੰਨਾ ਹੈ ਕਿ ਜਦੋਂ ਗੁਰਬਾਣੀ ਆਪਾਂ ਪੜ੍ਹਦੇ ਹਾਂ, ਅਸੀਂ ਇੱਕ ਮੋਹ ਮਾਇਆ ਦੇ ਅਧੀਨ ਹੋ ਕੇ ਗੁਰਬਾਣੀ ਪੜ੍ਹਦੇ ਹਾਂ, ਅਤੇ ਫਿਰ ਸਾਡੇ ਅੰਦਰ ਇੱਕ ਵਿਚਾਰ ਪੈਦਾ ਹੁੰਦੀ ਹੈ ਕਿ ਗੁਰਬਾਣੀ ਤਾਂ ਅਸੀਂ ਵੀ ਪੜ੍ਹਦੇ ਹਾਂ ਪਰ ਸਮਝ ਨਹੀਂ ਆਉਂਦੀ, ਸਾਨੂੰ ਨਹੀਂ ਪਤਾ ਲੱਗਦਾ। ਉਸ ਵੇਲੇ ਸਾਡੀ ਮਨ ਬਿਰਤੀ ਜਿਹੜੀ ਹੈ ਅਗਿਆਨਤਾ ਦੇ ਅਧੀਨ ਹੋ ਕੇ ਗੁਰੂ ਚਰਨਾਂ ਤੋਂ ਪਰਾਂ ਹੋ ਜਾਂਦੀ ਹੈ। ਕਿਉਂਕਿ ਜਿੰਨਾ ਚਿਰ ਗਿਆਨ ਨਹੀਂ ਅੰਦਰ ਆਏਗਾ, ਪ੍ਰਕਾਸ਼ ਨਹੀਂ ਹੋਏਗਾ, ਚਾਨਣ ਨਹੀਂ ਹੋਏਗਾ, ਉਹਨਾਂ ਚਿਰ ਸਾਨੂੰ ਕੋਈ ਵੀ ਚੀਜ਼ ਸਹੀ ਨਹੀਂ ਲੱਗਦੀ। ਹਨੇਰੇ ਵਿੱਚ ਬੰਦਾ ਖੜ੍ਹਾ ਹੈ, ਬਹੁਤ ਕੁਝ ਪਿਆ ਹੋਵੇ, ਹੀਰੇ ਜਵਾਹਰਾਤ ਪਏ ਹੋਣ, ਪਰ ਅਗਰ ਹਨੇਰਾ ਹੈ ਤਾਂ ਹੀਰੇ ਜਵਾਹਰਾਤ ਪਏ ਵੀ ਜ਼ੀਰੋ ਆ, ਕੋਈ ਮੁੱਲ ਨਹੀਂ ਉਹਨਾਂ ਦਾ। ਮੁੱਲ ਉਦੋਂ ਪੈਣਾ ਜਦੋਂ ਤੁਸੀਂ ਦੇਖੋਗੇ ਕੋਈ ਰੋਸ਼ਨੀ ਹੋਈ, ਫਿਰ ਤੁਹਾਨੂੰ ਪਤਾ ਲੱਗੂਗਾ ਹੀਰੇ ਕਿੱਥੇ ਪਏ ਆ, ਕੋਲੇ ਕਿੱਥੇ ਪਏ ਆ। ਅਤੇ ਜਿੰਨਾ ਚਿਰ ਰੋਸ਼ਨੀ ਨਹੀਂ ਹੈ, ਹੀਰੇ ਅਤੇ ਕੋਲੇ ਦੋਨੋਂ ਬਰਾਬਰ ਆ, ਕੋਈ ਫਰਕ ਨਹੀਂ ਪੈਣ ਵਾਲਾ। ਸੋ ਇਸ ਕਰਕੇ ਗੁਰਬਾਣੀ ਦੀ ਜਿੰਨਾ ਚਿਰ ਵਿਚਾਰ ਨਹੀਂ ਕਰਦੇ, ਗੁਰਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਜਿੰਨਾ ਚਿਰ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਨਹੀਂ ਹੈ, ਗੁਰਬਾਣੀ ਦੇ ਚੰਨ ਨਾਲ ਜੁੜਦੇ ਨਹੀਂ ਹੈ। ਜੁੜਨਾ ਉਦੋਂ ਹੋਵੇਗਾ ਜਦੋਂ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਅਸੀਂ ਸੰਸਾਰ ਦੀਆਂ ਝੂਠੀਆਂ ਮੰਗਾਂ, ਤ੍ਰਿਸ਼ਨਾਵਾਂ, ਭਾਵਨਾਵਾਂ ਨੂੰ ਤਿਆਗ ਦਿਆਂਗੇ। ਕੇਵਲ ਤਾਂ ਕੇਵਲ ਧਿਆਨ ਹੋਏਗਾ ਸਾਡਾ ਗੁਰੂ ਚਰਨਾਂ ਵਿੱਚ ਹੋਏਗਾ, ਸਾਡੇ ਅੰਦਰ ਇੱਕ ਖਿੱਚ ਪੈਦਾ ਹੋਏਗੀ ਕਿ ਧੰਨ ਗੁਰੂ ਗ੍ਰੰਥ ਸਾਹਿਬ ਚਰਨਾਂ ਦੇ ਵਿੱਚੋਂ ਮੈਂ ਕੋਈ ਦਾਤ ਲੈਣੀ ਆ। ਦਾਤ ਉਹਨਾਂ ਨੂੰ ਹੀ ਮਿਲਦੀ ਹੈ ਜਿਹੜੇ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰਬਾਣੀ ਦੇ ਨਾਲ ਜੁੜ ਜਾਂਦੇ ਆ, ਵਿਚਾਰ ਕਰ ਲੈਂਦੇ ਆ। ਠੀਕ ਹੈ, ਆਪ ਜੀ ਗੁਰਬਾਣੀ ਵਿੱਚੋਂ ਪੜ੍ਹਦੇ ਹੋ, ਗੁਰੂ ਸਾਹਿਬ ਨਾਲ ਲਿਖਦੇ ਆ, ਹਰ ਇੱਕ ਚੀਜ਼ ਗੁਰੂ ਸਾਹਿਬਾਂ ਨੇ ਬਾਣੀ ਅੰਦਰ ਦਰਜ ਕੀਤੀ ਹੈ, ਪਰ ਆਪਾਂ ਵਿਚਾਰ ਨਹੀਂ ਕੀਤੀ। ਗੁਰੂ ਸਾਹਿਬਾਂ ਕਹਿਣ ਲੱਗੇ, ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਪੂਜੇ ਤਿਸ ਸਿਰ ਲੇਖ ਨਾ ਹੋਈ। ਕਹਿੰਦੇ ਜਿਹੜੇ ਅੱਖਰ ਨੇ, ਜਿਹੜਾ ਇਹਨਾਂ ਦੇ ਵਿੱਚੋਂ ਕੁਝ ਬੁੱਝਦਾ ਹੈ, ਸਮਝਦਾ ਹੈ, ਵਿਚਾਰ ਕਰਦਾ ਹੈ, ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਪੂਜੇ, ਜੋ ਵੀ ਪੁਰਾਣੀ ਗੁਰਮੁਖ ਦੀ ਬਿਰਤੀ ਵਿੱਚ ਜਾ ਕੇ ਗੁਰਮੁਖਾਂ ਵਾਂਗਰਾਂ ਇਸ ਗੁਰਬਾਣੀ ਨੂੰ ਪੜ੍ਹ ਕੇ ਅਤੇ ਇਹਨੂੰ ਕੁਝ ਕੁਝ ਲੱਭਦਾ, ਕੁਝ ਸਮਝਦਾ, ਵਿਚਾਰਦਾ ਆ, ਤਿਸ ਸਿਰ ਲੇਖ ਨਾ ਹੋਏ। ਕਹਿੰਦੇ ਉਹਦੇ ਸਿਰ ਜਿਹੜੇ ਲੇਖ ਨੇ ਨਾ, ਉਹ ਰਹਿੰਦੇ ਨਹੀਂ ਹਨ। ਹੁਣ ਗੱਲ ਤਾਂ ਵਿਚਾਰ ਦੀ, ਹੁਣ ਇੱਥੇ ਗੁਰੂ ਸਾਹਿਬਾਂ ਨੇ ਕੀ ਕਿਹਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ, ਕਹਿਣ ਲੱਗੇ ਸੰਸਾਰ ਰੋਗੀ। ਕਹਿੰਦੇ ਵੀ ਕਿਤੇ ਇਹਨਾਂ ਵਿਚਾਰ ਕਰਕੇ ਦੇਖ ਵੀ ਤੈਨੂੰ ਰੋਗ ਲੱਗਾ। ਹੁਣ ਸੰਸਾਰ ਰੋਗੀ, ਹੁਣ ਸੰਸਾਰ ਦੇ ਵਿੱਚ ਤਾਂ 84 ਲੱਖ ਜੂਨ ਆਉਂਦੀ, ਸਾਰੀ ਸ੍ਰਿਸ਼ਟੀ ਆਉਂਦੀ, ਇਕੱਲਾ ਇਨਸਾਨ ਹੀ ਨਹੀਂ ਆਉਂਦਾ। ਠੀਕ ਹੈ, ਉਹ ਕਹਿਣ ਲੱਗੇ ਸੰਸਾਰ ਰੋਗੀ,
ਇੱਕ ਜਗ੍ਹਾ 'ਤੇ ਹੋਰ ਵੀ ਗੁਰੂ ਸਾਹਿਬਾਨ ਨੇ ਫਰਮਾਨ ਕੀਤਾ ਹੈ, ਕਹਿਣ ਲੱਗੇ ਜੋ ਜੋ ਦਿਸੈ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਕਹਿੰਦੇ ਜੋ ਜੋ ਵੀ ਦਿਖਾਈ ਦੇ ਰਿਹਾ ਇਹਨਾਂ ਅੱਖਾਂ ਦੇ ਨਾਲ ਅਸੀਂ ਦੇਖ ਸਕਦੇ ਹਾਂ ਰੋਗੀ ਹੈ, ਠੀਕ ਹੈ, ਪਰ ਰੋਗ ਰਹਿਤ ਮੇਰਾ ਸਤਿਗੁਰੂ ਜੋਗੀ, ਜਿਸ ਪਰਮਾਤਮਾ ਨੇ ਸ੍ਰਿਸ਼ਟੀ ਬਣਾਈ ਹੈ, ਜਿਸ ਅਕਾਲ ਪੁਰਖ ਨੇ ਇਹ ਖੇਡ ਖੇਡੀ ਹੈ, ਕਹਿੰਦੇ ਉਹ ਇਸ ਰੋਗ ਤੋਂ ਦੂਰ ਹੈ, ਉੱਪਰ ਆ, ਬਾਕੀ ਸਾਰੀ ਸ੍ਰਿਸ਼ਟੀ ਰੋਗ 'ਚ ਆ। ਉਹਨਾਂ ਤਾਂ ਸਾਨੂੰ ਸਮਝਾਉਣਾ ਕੀਤਾ, ਕਹਿੰਦੇ ਸੰਸਾਰ ਰੋਗੀ ਨਾਮ ਦਾਰੂ, ਕਹਿੰਦੇ ਪੂਰੀ ਸ੍ਰਿਸ਼ਟੀ ਨੂੰ ਰੋਗ ਲੱਗਾ ਹੋਇਆ, ਪਰ ਇਸ ਰੋਗ 'ਚੋਂ ਨਿਕਲਣ ਦਾ ਤਰੀਕਾ, ਇਸ ਰੋਗ ਦੇ ਵਿੱਚੋਂ ਨਿਕਲਣ ਲਈ ਦਵਾਈ ਕੇਵਲ ਤਾਂ ਕੇਵਲ ਨਾਮ ਹੈ, ਸਿਮਰਨ ਹੈ। ਹੁਣ ਵਿਚਾਰ ਕਰਨਾ, ਇਸ ਰੋਗ ਤੋਂ ਬਚਾਅ 84 ਲੱਖ ਜੂਨ ਦੇ ਵਿੱਚੋਂ ਕੇਵਲ ਤਾਂ ਕੇਵਲ ਮਨੁੱਖ ਹੀ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ, ਕਿਉਂਕਿ 84 ਲੱਖ ਜੂਨ ਸਵਾਈ ਮਾਨਸ ਕਹੋ ਪ੍ਰਭ ਦੀ ਵਡਿਆਈ। ਗੁਰੂ ਸਾਹਿਬਾਨ ਕਹਿਣ ਲੱਗੇ, ਕਹਿੰਦੇ 84 ਲੱਖ ਜੂਨ ਪੈਦਾ ਕੀਤੀ ਹੈ, ਔਰ ਇਸ ਪੈਦਾ ਕੀਤੀ ਸ੍ਰਿਸ਼ਟੀ ਦੇ ਵਿੱਚੋਂ ਅਗਰ ਨਿਕਲਣ ਦੀ ਯੁਕਤੀ, ਅਗਰ ਨਿਕਲਣ ਦਾ ਸਮਾਂ ਮਿਲਿਆ ਹੈ, ਤਾਂ ਕੇਵਲ ਤਾਂ ਕੇਵਲ ਜਦੋਂ ਇਹ ਮਨ ਮਨੁੱਖ ਸਰੀਰ ਵਿੱਚ ਪਹੁੰਚਦਾ ਹੈ ਉਦੋਂ ਮਿਲਦਾ ਹੈ, ਉਸ ਤੋਂ ਪਹਿਲਾਂ ਨਹੀਂ ਮਿਲਦਾ। ਉਸ ਤੋਂ ਪਹਿਲਾਂ ਜਿੰਨੇ ਮਰਜ਼ੀ ਇਹ ਸਰੀਰ ਭੋਗਦਾ ਹੈ, ਪਰ ਵਿਚਾਰ ਕਰਨਾ ਉਹਨਾਂ ਸਰੀਰਾਂ ਅੰਦਰ ਇਹ ਮਨ ਕਰਮ ਕਰਦਾ ਹੈ, ਪਰ ਇਹਨਾਂ ਕਰਮਾਂ ਨੂੰ ਮਿਟਾਉਣ ਲਈ ਕੋਈ ਜ਼ਰੀਆ ਇਹਦੇ ਕੋਲ ਨਹੀਂ ਹੈ, ਇਹਨਾਂ ਪਾਪਾਂ ਨੂੰ ਮਿਟਾਉਣ ਲਈ ਕੋਈ ਜ਼ਰੀਆ ਇਹਨਾਂ ਦੇ ਕੋਲ ਨਹੀਂ ਹੈ, ਉਹ ਕੇਵਲ ਤਾਂ ਕੇਵਲ ਮਾਨਸ ਜਨਮ ਦੇ ਅੰਦਰ ਹੈ। ਹੁਣ ਵਿਚਾਰ ਕਰਨਾ, ਉਹ ਕਹਿਣ ਲੱਗੇ, ਕਹਿੰਦੇ ਮੈਲ ਲਾਗੇ ਸੱਚ ਬਿਨਾ, ਦੇਹ ਪ੍ਰਾਣੀ ਜੇ ਤੂੰ ਇਸ ਮਨੁੱਖੀ ਜੀਵਨ ਦੇ ਅੰਦਰ ਵੀ ਇਸ ਨਾਮ ਦੀ ਵਰਤੋਂ ਨਹੀਂ ਕਰਦਾ, ਸ਼ਬਦ ਨਾਲ ਨਹੀਂ ਜੁੜਦਾ, ਉਸ ਸੱਚ ਤੱਕ ਪਹੁੰਚ ਦੀ ਕੋਸ਼ਿਸ਼ ਨਹੀਂ ਕਰਦਾ, ਸੱਚ ਕੀ ਹੈ, ਸੱਚ ਕਿਸੇ ਟਿਕਾਅ ਨੂੰ ਕਹਿੰਦੇ ਆ, ਕਿਸੇ ਟਿੱਕੀ ਹੋਈ ਸ਼ਕਤੀ ਦਾ ਨਾਂ ਸੱਚ ਹੈ, ਉਹ ਪਰਮਾਤਮਾ ਹੈ। ਅਤੇ ਧਿਆਨ ਦੇਣਾ, ਜਿੱਦਣ ਤੁਹਾਡੀ ਮਨਬਿਰਤੀ ਇੱਕ ਜਗ੍ਹਾ 'ਤੇ ਟਿਕ ਗਈ, ਉਦੋਂ ਤੁਸੀਂ ਸੱਚ 'ਚ ਲੀਨ ਹੋ ਜਾਓਗੇ, ਪਰਮਾਤਮਾ ਤੱਕ ਪਹੁੰਚ ਜਾਓਗੇ, ਤੁਹਾਡਾ ਆਪਣਾ ਰੂਪ ਵੀ ਪਰਮਾਤਮਾ ਦਾ ਹੋ ਜਾਏਗਾ। ਇਸ ਕਰਕੇ ਗੁਰੂ ਸਾਹਿਬਾਨ ਆਪ ਜੀ ਨੂੰ ਕਹਿੰਦੇ ਪਏ ਆ, ਕਹਿੰਦੇ ਪੁਰਾਣੀ ਇੱਦਾਂ ਕਰ ਵੀ ਨਾਮ ਨਾਲ ਜੁੜਨ, ਸ਼ਬਦ ਨਾਲ ਜੁੜਨ। ਹੁਣ ਦੇਖੋ ਆਪਾਂ ਬੜੇ ਉਪਾਅ ਕਰਦੇ ਪਏ ਹਾਂ, ਭੱਜ ਨੱਠ ਤਾਂ ਬੜੇ ਕਰਨ ਰਹੇ ਆਪਾਂ, ਠੀਕ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਪਿਆ ਇਸ ਵੇਲੇ, ਵੀ ਇਸ ਬਿਮਾਰੀ ਤੋਂ, ਇਸ ਮਹਾਂਮਾਰੀ ਤੋਂ ਬਚਾਅ ਕਰਨ ਲਈ ਇੱਦਾਂ ਕੀਤਾ ਜਾ ਸਕਦਾ, ਇੱਦਾਂ ਕੀਤਾ ਜਾ ਸਕਦਾ ਹੈ। ਪਰ ਬਾਣੀ 'ਚੋਂ ਪੜ੍ਹਿਓ, ਗੁਰੂ ਸਾਹਿਬਾਨ ਲਿਖਦੇ ਆ 288 ਅੰਗ ਦੇ, ਤੁਹਾਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਲਿਖਦੇ ਆ, ਕਹਿਣ ਲੱਗੇ ਅਨੇਕ ਉਪਾਵੀ ਰੋਗ ਨਾ ਜਾਏ, ਅਨੇਕ ਉਪਾਵੀ ਰੋਗ ਨਾ ਜਾਏ, ਕਹਿੰਦੇ ਰੋਗ ਮਿਟੇ ਹਰ ਅਵਖਦ ਲਾਏ। ਗੁਰੂ ਸਾਹਿਬਾਨ ਕਹਿੰਦੇ ਅਨੇਕ ਉਪਾਵੀ ਰੋਗ ਨਾ ਜਾਏ, ਕਹਿੰਦੇ ਜਿੰਨਾ ਮਰਜ਼ੀ ਤੂੰ ਉਪਾਅ ਕਰ ਲੈ, ਪਰ ਇਹਨਾਂ ਉਪਾਵਾਂ ਦੇ ਨਾਲ ਜਿਹੜਾ ਮਨਾਂ ਤੈਨੂੰ ਰੋਗ ਲੱਗਾ ਨਾ, ਇਹ ਨਹੀਂ ਜਾ ਸਕਦਾ, ਇਹ ਨਹੀਂ ਮਿਟ ਸਕਦਾ, ਅਨੇਕ ਉਪਾਵੀ ਰੋਗ ਨਾ ਜਾਏ, ਰੋਗ ਮਿਟੇ। ਦੇਖੋ ਇਹ ਨਹੀਂ ਕਿਹਾ ਕਿ ਜਾ ਨਹੀਂ ਸਕਦਾ, ਪਰ ਜਿਹੜੇ ਤੂੰ ਉਪਰਾਲੇ ਕਰਦਾ ਫਿਰਦਾ, ਜਿਹੜੀ ਤੂੰ ਭੱਜ ਨੱਠ ਕਰਦਾ ਫਿਰਦਾ, ਇਹਨਾਂ ਨਾਲ ਨਹੀਂ। ਕਹਿੰਦੇ ਕਿ ਰੋਗ ਮਿਟੇ, ਨਾ ਮਿਟ ਜਾਏਗਾ, ਹਰ ਅਵਖਦ ਲਾਏ, ਹਰ ਪਰਮਾਤਮਾ ਅਵਖਦ ਦਵਾਈ, ਅਤੇ ਦਵਾਈ ਆਪਾਂ ਹੁਣੇ ਸੁਣਿਆ ਹੈ, ਸਰਬ ਰੋਗਾ ਔਖਦ ਨਾਮ, ਕਹਿੰਦੇ ਜਿਹੜਾ ਨਾਮ ਹੈ ਇਹ ਦਵਾਈ ਹੈ, ਇਹ ਔਸ਼ਧੀ ਹੈ। ਗੁਰੂ ਸਾਹਿਬਾਨ ਸਮਝਾਉਣ ਲੱਗੇ, ਕਹਿੰਦੇ ਰੋਗ ਮਿਟੇ ਹਰ ਅਵਖਦ ਲਾਏ, ਕਹਿੰਦਾ ਰੋਗ ਮਿਟ ਸਕਦਾ ਹੈ। ਹੁਣ ਰੋਗ ਦਾ ਨਾਂ ਨਹੀਂ ਦੱਸਿਆ ਗੁਰੂ ਸਾਹਿਬਾਨ ਨੇ, ਵੀ ਕਿਹੜਾ, ਉਹਨੇ ਕਹਾ ਸਾਰੇ ਰੋਗ, ਭਾਵੇਂ ਅੱਜ ਦੀ ਇਹ ਮਹਾਂਮਾਰੀ ਆਪਣੇ ਉੱਤੇ ਫੈਲ ਰਹੀ ਹੈ, ਆਈ ਹੋਈ ਹੈ, ਐਡੀ ਕੋਈ ਗੱਲ ਨਹੀਂ ਹੈ ਘਬਰਾਉਣ ਵਾਲੀ, ਐਡੀ ਕੋਈ ਗੱਲ ਨਹੀਂ ਹੈ ਡਰਨ ਵਾਲੀ, ਕਿਉਂਕਿ ਗੱਲ ਪੱਲੇ ਬੰਨਣ ਵਾਲੀ ਹੈ। ਗੁਰੂ ਪਿਆਰਿਓ ਜਿਹਦੀ ਆਈ ਹੈ, ਠੀਕ ਹੈ, ਉਹ ਮੰਜੇ 'ਤੇ ਲੰਮਾ ਪਿਆ ਵੀ ਮਰ ਸਕਦਾ ਹੈ, ਅਤੇ ਜਿਹਦੀ ਅਜੇ ਨਹੀਂ ਨਾ ਆਈ, ਗੁਰੂ ਪਿਆਰੀ ਸਾਧ ਸਿੰਘ ਜੀਓ, ਕਰੋਨਾ ਵਾਇਰਸ ਜਾਂ ਕੋਈ ਹੋਰ ਬਿਮਾਰੀ ਵੀ ਜਿੰਨਾ ਮਰਜ਼ੀ ਕੋਈ ਫੈਲਾਅ ਹੋ ਜਾਵੇ, ਪਰ ਗੁਰੂ ਪਿਆਰਿਓ ਜਿਹਨੂੰ ਅਜੇ ਜੀਵਨ ਮਿਲਿਆ, ਜਿਹਨੂੰ ਜੀਵਨ ਅਜੇ ਮਿਲਣਾ, ਜਿਹਦੇ ਕੋਲ ਜੀਵਨ ਰਹਿਣਾ, ਉਹਦਾ ਇਹ ਕੁਛ ਨਹੀਂ ਵਿਗਾੜ ਸਕਦੇ। ਸਿਰਫ ਤਾਂ ਸਿਰਫ ਗੱਲ ਇੱਦਾਂ ਆ, ਅਸੀਂ ਨਾਮ 'ਤੇ ਜ਼ੋਰ ਦੇਣਾ, ਸਿਮਰਨ 'ਤੇ ਜ਼ੋਰ ਦੇਣਾ। ਜਿੰਨਾ ਆਪ ਜੀ ਵਾਹਿਗੁਰੂ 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 ਅੰਦਰ ਕਰੋਗੇ, ਉਹਦੇ ਕਰਨ ਦੇ ਨਾਲ
ਗੁਰੂ ਨੂੰ ਪਿਆਰੀ ਸਤ ਸੰਗਤ ਜੀ ਹਰ ਇੱਕ ਰੋਗ ਨਾਲ ਲੜਨ ਦੀ ਤਾਕਤ ਮਿਲਦੀ, ਪਰ ਉਹ ਤਾਕਤ ਜਿਹੜੀ ਹੈ ਸਾਡੇ 'ਤੇ ਰੋਗ ਜਿਹੜਾ ਹਾਵੀ ਨਹੀਂ ਹੋਣ ਦਿੰਦੀ, ਸਾਡੇ 'ਤੇ ਕੋਈ ਫਰਕ ਨਹੀਂ ਪੈਂਦਾ ਉਹਦਾ। ਅਤੇ ਗੁਰੂ ਸਾਹਿਬ ਮੈਨੂੰ ਸਮਝਾਉਣ ਲੱਗੇ, ਕਹਿਣ ਲੱਗੇ ਪ੍ਰਾਣੀ ਵਿਚਾਰ ਕਰ। ਕੈਸੀ ਵਿਚਾਰ ਕਰ? ਆਪ ਜੀ ਵਿਚਾਰ ਕਰਕੇ ਦੇਖਣਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 1363 ਅੰਗ ਦੇ ਉੱਤੇ ਲਿਖਦੇ ਆ, ਕਹਿੰਦੇ ਦਵਾਈ ਕਿੱਡੀ ਕੀਮਤੀ ਹੈ, ਨਾਮ ਰੂਪੀ ਦਵਾਈ ਕਿੱਡੀ ਕੀਮਤੀ ਹੈ। ਕਹਿਣ ਲੱਗੇ ਔਖਦ ਨਾਮ ਅਪਾਰ ਅਮੋਲਕ ਪੀ ਜਾਈ, ਔਖਦ ਨਾਮ ਅਪਾਰ ਅਮੋਲਕ ਪੀ ਜਾਈ। ਕਹਿਣ ਲੱਗੇ ਜਿਹੜੀ ਔਸ਼ਧੀ ਹੈ ਨਾਮ ਅਪਾਰ, ਕਹਿੰਦਾ ਭਾਵ ਬੇਅੰਤ, ਜਿਹੜਾ ਇਸ ਸੰਸਾਰ ਤੋਂ ਪਰਾਂ ਹੋ ਕੇ ਬੈਠਾ ਹੈ, ਕਹਿੰਦਾ ਉਹਦੀ ਬਖਸ਼ੀ ਹੋਈ ਦਵਾਈ ਹੈ। ਕਿਉਂਕਿ ਵਿਚਾਰ ਕਰਨਾ, ਕਈ ਵਾਰੀ ਅਗਰ ਆਪਾਂ ਦੇਖੀਏ ਸੰਸਾਰ ਦੀ ਗੱਲ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਸੰਸਾਰ 'ਤੇ ਆਪਾਂ ਨਹੀਂ ਕਦੀ ਕਿਹਾ ਵੀ ਇਹ ਰੋਗ ਵੈਦ ਨੇ ਲਾਇਆ ਡਾਕਟਰ ਲਾਇਆ ਹੀ ਠੀਕ ਕਰੂਗਾ, ਪਰ ਨਹੀਂ, ਸੰਸਾਰ 'ਤੇ ਜੋ ਵੀ ਰੋਗ ਲੱਗੇ ਨੇ, ਜੋ ਵੀ ਬਿਮਾਰੀਆਂ ਜਾਂ ਮਹਾਂਮਾਰੀਆਂ ਫੈਲੀਆਂ, ਇਹ ਕਰਤ ਕਰਾਉਣ ਵਾਲਾ ਪਰਮਾਤਮਾ ਆਪ ਹੀ ਹੈ। ਠੀਕ ਹੈ, ਕਿਉਂਕਿ ਗੁਰੂ ਸਾਹਿਬਾਨ ਇਹ ਵੀ ਕਹਿੰਦੇ ਹਨ ਕਿ ਜਦੋਂ ਵੀ ਕੋਈ ਇਨਸਾਨ ਭੁੱਲ ਜਾਂਦਾ ਪਰਮਾਤਮਾ ਨੂੰ ਅਤੇ ਪਰਮਾਤਮਾ ਯਾਦ ਕਰਾਉਂਦਾ ਹੈ, ਆਪਾਂ ਪੜ੍ਹਦੇ ਹਾਂ ਪਰਮੇਸ਼ੁਰ 'ਤੇ ਭੁੱਲੇ ਹਾਂ ਵਿਆਪਨ ਸਭੇ ਰੋਗ, ਕਿਉਂਕਿ ਜਦੋਂ ਵੀ ਲੁਕਾਈ ਉਸ ਪਰਮਾਤਮਾ ਨੂੰ ਭੁੱਲਦੀ ਹੈ, ਜ਼ਿਆਦਾ ਹੀ ਉਸ ਤੋਂ ਦੂਰ ਚਲੀ ਜਾਂਦੀ ਹੈ। ਅੱਜ ਦੇ ਤਰੀਕ ਵਿੱਚ ਅਗਰ ਆਪਾਂ ਦੇਖੀਏ ਤਾਂ ਅਸੀਂ ਮੋਹ ਮਾਇਆ ਦੇ ਵਿੱਚ ਇੰਨੇ ਕੁ ਫਸ ਚੁੱਕੇ ਹਾਂ ਜਿਹਦਾ ਅੰਤ ਕੋਈ ਨਹੀਂ। ਅੱਜ ਜਿਹੜੇ ਸਾਧਨ ਸਾਡੇ ਕੋਲ ਨੇ, ਇਹਨਾਂ ਤੋਂ ਬਗੈਰ ਵੀ ਸਾਡੀ ਜ਼ਿੰਦਗੀ ਚੱਲਦੀ ਸੀ, ਪਰ ਅੱਜ ਸਾਡੀ ਜ਼ਿੰਦਗੀ ਸਟੋਪ ਹੋ ਗਈ ਇਹਨਾਂ ਸਾਧਨਾਂ ਤੋਂ ਬਗੈਰ। ਉਹਦੇ ਕਰਕੇ ਅਸੀਂ ਇੰਨੇ ਕੁ ਰੁੱਝ ਗਏ। ਦੇਖਣ ਵਾਲੀ ਗੱਲ ਸੀ, ਵਿਚਾਰ ਕਰਨ ਵਾਲੀ ਗੱਲ ਸੀ ਕਿ ਅਗਰ ਕਿਸੇ ਇਨਸਾਨ ਨੂੰ ਜਾਂ ਕਿਸੇ ਦੇਸ਼ ਨੂੰ ਕਿਹਾ ਜਾਵੇ ਕਿ ਆਪ ਇੱਕ ਦਿਨ ਲਈ ਇਹ ਸਾਰੀ ਕਾਨਵਾਈ ਬੰਦ ਕਰ ਦਿਓ ਤਾਂ ਕਿ ਪੋਲਿਊਸ਼ਨ ਘੱਟ ਜਾਵੇ, ਕੋਈ ਮੰਨਣ ਲਈ ਤਿਆਰ ਨਹੀਂ ਹੈ। ਪਰ ਅੱਜ ਹਰ ਇੱਕ ਦੇਸ਼ ਲੋਕਡਾਊਨ ਹੈ। ਗੁਰੂ ਨੂੰ ਪਿਆਰੀ ਸਤਿ ਸੰਗਤ ਜੀ, ਗੁਰਸਿੱਖ ਪਿਆਰੇ ਪੁੱਛਣ ਲੱਗੇ ਵੀ ਲੋਕਡਾਊਨ ਕਰਦਾ ਮਤਲਬ ਕੀ ਹੈ? ਆਪ ਜੀ ਵਿਚਾਰੇ ਹੋ, ਬੋਲੋ ਲੋਕਡਾਊਨ ਦਾ ਮਤਲਬ। ਲੋਕਡਾਊਨ ਦਾ ਗੁਰੂ ਸਾਹਿਬਾਂ ਨੇ ਵੀ ਕਿਹਾ, ਗੁਰਬਾਣੀ ਵਿੱਚ ਵੀ ਲਿਖਿਆ ਲੋਕਡਾਊਨ ਕਰਨਾ। ਕਹਿਣ ਲੱਗੇ ਵੀ ਨਹੀਂ, ਇੱਦਾਂ ਕਿੱਦਾਂ ਹੋ ਸਕਦਾ? ਜੀ ਹਾਂ, ਵਿਚਾਰ ਕਰਕੇ ਦੇਖਿਓ, ਅੱਜ ਲੋਕਡਾਊਨ ਕੀਤਾ, ਲੋਕਡਾਊਨ ਦਾ ਮਤਲਬ ਕੀ ਹੈ ਕਿ ਆਪਣੇ ਘਰ ਵਿੱਚ ਬੈਠੋ। ਜਦੋਂ ਘਰ ਵਿੱਚ ਬੈਠੋਗੇ ਤਾਂ ਇਸ ਬਿਮਾਰੀ ਦਾ ਬਚਾਅ ਹੋ ਸਕਦਾ ਹੈ, ਕਿਉਂਕਿ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਤੁਹਾਡਾ ਲੋਕਾਂ ਦੇ ਨਾਲ ਸੰਪਰਕ ਹੁੰਦਾ ਹੈ, ਜਦੋਂ ਸੰਪਰਕ ਹੁੰਦਾ ਤਾਂ ਇਹ ਜਿਹੜੀ ਮਹਾਂਮਾਰੀ ਹੈ ਉਸ ਸੰਪਰਕ ਦੇ ਵਿੱਚੋਂ ਤੁਹਾਡੇ ਘਰ ਪਹੁੰਚ ਜਾਂਦੀ ਹੈ, ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਇਹ ਸਰੀਰਕ ਬਿਮਾਰੀ ਹੈ, ਪਰ ਵਿਚਾਰ ਕਰਨਾ ਜਦੋਂ ਸਾਡਾ ਮਨ ਜਿਹੜਾ ਹੈ, ਮਨ ਆਪਣੇ ਅਸਥਾਨ ਨੂੰ ਛੱਡ ਕੇ ਸੰਸਾਰ 'ਚ ਵਿਚਰਦਾ, ਭਟਕਦਾ ਹੈ, ਲੋਕਾਂ ਦੇ ਨਾਲ ਮਿਲਦਾ ਹੈ, ਸੰਸਾਰ ਦੇ ਪਦਾਰਥਾਂ ਵਿੱਚੋਂ ਵਿਚਰਦਾ ਹੈ, ਅਤੇ ਧਿਆਨ ਦੇਣਾ ਇਹ ਸੰਸਾਰ ਦੇ ਸੰਪਰਕ ਵਿੱਚ ਆਉਂਦਾ ਹੈ ਅਤੇ ਇਸ ਨੂੰ ਰੋਗ ਲੱਗਦਾ, ਉਹ ਰੋਗ ਵਿਚਾਰਾਂ ਦਾ ਹੈ, ਇਹਨੂੰ ਵਿਚਾਰਾਂ ਦਾ ਰੋਗ ਲੱਗਦਾ ਹੈ। ਅਤੇ ਗੁਰੂ ਸਾਹਿਬਾਨ ਨੇ ਕਿਹਾ, ਆਪ ਜੀ ਵਿਚਾਰ ਕਰਕੇ ਦੇਖਿਓ, 201 ਅੰਗ ਦੇ ਉੱਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਗਏ, ਕਹਿਣ ਲੱਗੇ ਵੀ ਦੇਖੋ ਲੋਕਡਾਊਨ ਅੱਜ ਤੁਸੀਂ ਵੇਖਿਆ ਹੈ, ਮੈਂ ਤਾਂ ਬੜੀ ਦੇਰ ਹੋ ਗਈ ਤੁਹਾਨੂੰ ਕਹਿੰਦਾ ਵੀ ਆਪਣੇ ਆਪ ਨੂੰ ਲੋਕਡਾਊਨ ਕਰੋ, ਕਿਉਂਕਿ ਜਦੋਂ ਤੁਸੀਂ ਬਾਹਰ ਵਿਚਰਦੇ ਹੋ ਸੰਸਾਰ 'ਚੋਂ ਤਾਂ ਇਹ ਤੁਹਾਨੂੰ ਬਿਮਾਰੀ ਲੱਗਦੀ ਹੈ, ਛੂਤ ਦੀ ਬਿਮਾਰੀ ਲੱਗਦੀ ਹੈ, ਵਿਚਾਰ ਪੈਦਾ ਹੁੰਦੇ ਨੇ। ਸੱਚ ਆ, ਜਦੋਂ ਸਾਡੀ ਮਨਬਿਰਤੀ ਸੰਸਾਰ ਤੋਂ ਆਪਣੇ ਸਰੀਰ ਤੋਂ ਬਾਹਰ ਜਾਂਦੀ ਹੈ ਤਾਂ ਅਸੀਂ ਦੇਖਦੇ ਹਾਂ ਵੀ ਕਿਸੇ ਕੋਲ ਕਿੰਨਾ ਧਨ ਆ, ਅਤੇ ਸਾਡੇ ਮਨ ਵਿੱਚ ਵੀ ਆ ਜਾਂਦਾ ਮੇਰੇ ਕੋਲ ਵੀ ਹੋਣਾ ਚਾਹੀਦਾ। ਇਹਦਾ ਮਤਲਬ ਇਹ ਜਿਹੜੀ ਮਨ ਦੇ ਵਿੱਚ ਮੋਹ ਪੈਦਾ ਹੋਇਆ, ਜਿਹੜੀ ਖਿੱਚ ਪੈਦਾ ਹੋਈ ਹੈ, ਇਹ ਕਿਸੇ ਦੇ ਸਪਰਸ਼ ਨਾਲ, ਕਿਸੇ ਦੇ ਸੰਬੰਧ ਨਾਲ ਇਹ ਸਾਡੇ ਕੋਲ ਆਈ ਹੈ। ਇੱਦਾਂ ਗੁਰੂ ਸਾਹਿਬ ਨੂੰ ਕਹਿਣ ਲੱਗੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਉਹਨਾਂ ਨੇ ਪਹਿਲਾਂ ਲਿਖਿਆ, ਵਿਚਾਰ ਕਰਨ ਵਾਲੀ ਗੱਲ ਹੈ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਸ਼ ਵਾਰੇ। ਅੱਜ ਹਰ ਦੇਸ਼ ਦੀ ਸਰਕਾਰ ਕਹਿ ਰਹੀ ਹੈ, ਲੋਕਾਂ ਅੱਗੇ ਅਪੀਲਾਂ ਕੀਤੀਆਂ ਜਾ ਰਹੀਆਂ ਕਿ ਆਪ ਘਰ ਬੈਠੋ, ਪਰ ਨਾਲ ਦੀ ਨਾਲ ਇੱਕ ਅਪੀਲ ਹੋਰ ਕੀਤੀ ਜਾ ਰਹੀ ਹੈ ਕਿ ਆਪ ਲੋਕ ਆਪਣੇ ਘਰ ਬੈਠੋ, ਆਪ ਜਿਹਨੂੰ ਜਿਸ ਚੀਜ਼ ਦੀ ਲੋੜ ਹੈ ਉਹ ਘਰ ਬੈਠਿਆਂ ਪਹੁੰਚਾਈ ਜਾਏਗੀ। ਵਕਤ ਆਇਆ ਸਮਝਣ ਦਾ।
ਅੱਜ ਇਹ ਸਰਕਾਰਾਂ ਸਾਨੂੰ ਕਹਿ ਰਹੀਆਂ ਕਿ ਰਾਸ਼ਨ ਤੁਹਾਡੇ ਘਰ ਪਹੁੰਚੇਗਾ, ਹਰ ਚੀਜ਼ ਤੁਹਾਡੇ ਘਰ ਪਹੁੰਚੇਗੀ, ਆਪ ਜੀ ਨੇ ਫੋਨ ਕਰਨਾ ਅਤੇ ਵਿਚਾਰ ਕਰਕੇ ਦੇਖਿਓ। ਗੁਰੂ ਸਾਹਿਬਾਂ ਨੇ ਪਹਿਲਾਂ ਹੀ ਕਿਹਾ ਕਿ ਕਹਿੰਦੇ ਥਿਰ ਘਰ ਬੈਸੋ ਹਰ ਜਨ ਪਿਆਰੇ, ਘਰ ਦਾ ਭਾਵ ਮਨ, ਹਰ ਜਨ ਪਿਆਰੇ ਹਰੀ ਦੇ ਪਿਆਰਿਆ ਆਪਣੇ ਘਰ ਵਿੱਚ ਟਿਕ ਕੇ ਪਏ, ਮਨ ਟਿੱਕੇ ਨਹੀਂ ਬਹਿੰਦਾ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਮਨ ਤਾਂ ਵੀ ਭਟਕਦਾ ਹੈ। ਬਾਣੀ ਚੁੱਪ ਪੜਿਓ, ਜੇ ਸੰਤਰ ਭਵੇ ਪਾਠ ਪੜ੍ਹਦਾ ਕਾ ਤ੍ਰਿਸ਼ਨਾ ਹੋਏ ਵਧੇਰੇ। ਗੁਰੂ ਸਾਹਿਬਾਂ ਕਹਿਣ ਲੱਗੇ ਕਿ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਸਾਡੀ ਮਨ ਬਿਰਤੀ ਦੇਸ਼ਾਂ ਦੇਸ਼ਾਂ 'ਚ ਘੁੰਮਦੀ ਹੈ, ਦਸਾਂ ਦੇਸ਼ਾਂ 'ਚ ਘੁੰਮਦੀ ਹੈ, ਔਰ ਪਾਠ ਪੜ੍ਹ ਕੇ ਅਸੀਂ ਥੱਕ ਜਾਂਦੇ ਹਾਂ। ਫਿਰ ਅਸੀਂ ਬਾਣੀ ਪੜ੍ਹ ਕੇ ਇੱਕ ਸਾਡੇ ਅੰਦਰੋਂ ਸਵਾਲ ਪੈਦਾ ਹੁੰਦਾ, ਮਿਲਿਆ ਤਾਂ ਕੁਛ ਵੀ ਨਹੀਂ, ਲੱਭਾ ਤਾਂ ਕੁਛ ਵੀ ਨਹੀਂ, ਲੱਭਣਾ ਕੀ ਸੀ, ਮਿਲਣਾ ਕੀ ਸੀ। ਵਿਚਾਰ ਕਰਨ ਵਾਲੀ ਗੱਲ ਸੀ ਕਿ ਗੁਰਬਾਣੀ ਨਾਲ ਜੁੜੇ ਨਹੀਂ। ਜੇ ਗੁਰਬਾਣੀ ਨਾਲ ਜੁੜਦੇ ਤਾਂ ਗੁਰਬਾਣੀ ਦੀ ਵਿਚਾਰ ਪੈਦਾ ਹੁੰਦੀ, ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਸਾਡਾ ਸੰਪਰਕ ਜਿਹੜਾ ਸੀ ਸੰਸਾਰ ਨਾਲ ਸੀ, ਇਸ ਕਰਕੇ ਸੰਸਾਰ ਦੀ ਖਿੱਚ ਪੈਦਾ ਹੋਈ ਬਾਣੀ ਪੜ੍ਹ ਕੇ ਵੀ, ਨਿਰੰਕਾਰ ਦੀ ਖਿੱਚ ਪੈਦਾ ਨਹੀਂ ਹੋਈ। ਕਾਰਨ ਸਿਰਫ ਇੰਨਾ ਹੀ ਸੀ ਕਿ ਅਸੀਂ ਟਿਕੇ ਨਹੀਂ, ਅਸੀਂ ਲੋਕਡਾਊਨ ਨਹੀਂ ਕੀਤਾ ਆਪਣੇ ਆਪ ਨੂੰ। ਅੱਜ ਜਿਹੜੇ ਦੇਸ਼ ਨੇ ਲੋਕਡਾਊਨ ਕੀਤਾ ਹੈ ਉਹਦੇ ਵਿੱਚ ਕੈਜੂਅਲਟੀਆਂ ਘੱਟ ਨੇ। ਕਾਰਨ ਕੀ ਹੈ? ਕਿਉਂਕਿ ਲੋਕਡਾਊਨ ਕਰਨ ਦੇ ਨਾਲ ਇਨਸਾਨ ਦੂਜੇ ਇਨਸਾਨ ਦੇ ਸੰਪਰਕ ਵਿੱਚ ਨਹੀਂ ਆਉਂਦਾ, ਉਹਦੇ ਨਾਲ ਇਹ ਜਿਹੜੀ ਬਿਮਾਰੀ ਜਿਹੜੀ ਹੈ ਘੱਟ ਫੈਲਦੀ ਹੈ। ਅਤੇ ਗੁਰੂ ਸਾਹਿਬਾਂ ਨੇ ਕਹਿਣ ਲੱਗੇ ਥਿਰ ਕਰ ਬੈਸੋ ਹਰ ਜਨ ਪਿਆਰੇ, ਕਹਿਣ ਲੱਗੇ ਇੱਦਾਂ ਕਰ ਮਨ ਬਿਰਤੀ, ਸੁਰਤ ਨੂੰ ਕਹਿਣ ਲੱਗੇ ਕਿ ਆਪਣੇ ਘਰ ਵਿੱਚ ਟਿੱਕ ਕੇ ਬਹਿ। ਥਿਰਦਾ ਪੈਂਦਾ ਟਿੱਕਣਾ, ਇੱਕ ਜਾਂ 'ਤੇ ਟਿੱਕ ਜਾਣਾ, ਟਿੱਕ ਕੇ ਬਹਿ। ਕਹਿੰਦੇ ਹੋਏਗਾ ਕੀ? ਦੇਖੋ ਜੇ ਅੱਜ ਦੀਆਂ ਸਰਕਾਰਾਂ ਕਹਿ ਰਹੀਆਂ ਕਿ ਆਪ ਘਰ ਬੈਠੋ ਆਪ ਜੀ ਨੂੰ ਸਭ ਕੁਛ ਮਿਲੇਗਾ, ਗੁਰੂ ਪਿਆਰੋ ਕੀ ਮਿਲੇਗਾ? ਸਰੀਰ ਦੀ ਖੁਰਾਕ ਮਿਲੇਗੀ। ਕਿ ਗੁਰੂ ਸਾਹਿਬਾਂ ਕਹਿਣ ਲੱਗੇ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਹਿਣ ਲੱਗੇ ਤੂੰ ਟਿੱਕ ਕੇ ਬਹਿ ਤਾਂ ਸਹੀ, ਅੰਦਰ ਬਹਿ ਮਨਾ, ਸੁਰਤ ਨੂੰ ਕਹਿੰਦੇ ਟਿੱਕ ਕੇ ਬਹਿ। ਅਤੇ ਕੀ ਹੋਏਗਾ? ਜਿੱਦਣ ਤੂੰ ਟਿੱਕ ਕੇ ਬਹਿ ਗਈ ਸਤਿਗੁਰ ਤੁਮਰੇ ਕਾਜ ਸਵਾਰੇ, ਇਹਦਾ ਉਹ ਪਰਮਾਤਮਾ ਤੇਰੇ ਸਾਰੇ ਕਾਜ ਸਵਾਰ ਦੇਗਾ। ਹੁਣ ਧਿਆਨ ਦੇਣਾ, ਤੇ ਕਾਰਜ ਲਿਖਿਆ, ਕੰਮ ਨਹੀਂ ਲਿਖਿਆ। ਕਾਰਜ ਕਹਿੰਦੇ ਨੇ ਆਤਮਿਕ ਕਮਾਈ ਨੂੰ, ਤੇਰੀ ਆਤਮਿਕ ਕਮਾਈ ਪੂਰੀ ਹੋ ਜਾਏਗੀ, ਘਰ ਬੈਠੇਗਾ ਔਰ ਹਰ ਇੱਕ ਚੀਜ਼ ਦੀ ਤੈਨੂੰ ਸਹੂਲਤ ਦਿੱਤੀ ਜਾਏਗੀ, ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ, ਕਿਉਂਕਿ ਤੂੰ ਭਗਤ ਬਣ ਜਾਏਗਾ। ਅਤੇ ਫਿਰ ਗੁਰਬਾਣੀ 'ਚ ਲਿਖਿਆ ਭਗਤਾਂ ਕੀ ਪੈਜ ਆਪ ਰੱਖਦਾ ਆ। ਸੋ ਵਿਚਾਰ ਕਰਨਾ ਹੈ। ਗੁਰੂ ਸਾਹਿਬਾਂ ਇਸ ਦਵਾਈ ਦੀ ਮਹਾਨਤਾ ਦੱਸਣ ਲੱਗੇ ਵੀ ਘਰ ਬਹਿ ਪਹਿਲਾਂ, ਸਭ ਤੋਂ ਪਹਿਲਾਂ ਆਪਣਾ ਸੰਪਰਕ ਕਟਾ। ਕਿੱਥੋਂ? ਵਿਚਾਰਾਂ ਤੋਂ, ਜਿਹੜੇ ਤੂੰ ਸੰਸਾਰ ਦੇ ਵਿਚਾਰ ਇਕੱਠੇ ਕਰੀ ਫਿਰਦਾ, ਇਹ ਤੈਨੂੰ ਸੰਸਾਰ ਤੋਂ ਆਏ ਨੇ, ਇਸ ਸੰਸਾਰ ਨਾਲ ਸੰਪਰਕ ਕਟਾ ਅਤੇ ਆਪਣੇ ਆਪ ਨੂੰ ਲੋਕਡਾਊਨ ਕਰ। ਫਿਰ ਗੁਰੂ ਜੀ ਦੱਸਣ ਲੱਗੇ ਜਦੋਂ ਲੋਕਡਾਊਨ ਕਰੇਗਾ ਅਤੇ ਵਿਚਾਰ ਕਰਿਓ, ਔਖਦ ਨਾਮ ਅਪਾਰ ਅਮੁਲਕ ਪੀ ਜਾਈ। ਕਹਿਣ ਲੱਗੇ ਉਸ ਪਰਮਾਤਮਾ ਦਾ ਨਾਮ ਹੈ, ਇਹ ਬੜੀ ਕੀਮਤੀ ਦਵਾਈ ਹੈ। ਅਮੁਲਕ ਦਾ ਪਾਗ ਦਾ ਮੁੱਲ ਦਿੱਤਾ ਨਹੀਂ ਜਾ ਸਕਦਾ, ਬੜੀ ਕੀਮਤੀ ਦਵਾਈ ਹੈ, ਬੜੀ ਕੀਮਤੀ ਔਸ਼ਧੀ ਹੈ ਔਰ ਬੜੇ ਹੀ ਭਾਗਾਂ ਨਾਲ ਮਿਲਦੀ ਹੈ। ਠੀਕ ਹੈ, ਅਤੇ ਵਿਚਾਰ ਕਰਨਾ। ਗੁਰੂ ਸਾਹਿਬ ਬਣ ਕੇ ਲੱਗੇ ਪੀ ਜਾਈ। ਪੀ ਜਾਈ ਦਾ ਮਤਲਬ ਕੀ ਹੈ? ਕਿ ਤੂੰ ਇੱਕ ਥਾਂ 'ਤੇ ਟਿਕੇਗਾ ਅਤੇ ਤਾਂ ਹੀ ਪੀਏਗਾ। ਤੁਸੀਂ ਕਦੀ ਦੇਖਿਓ, ਕਈ ਵਾਰੀ ਮਾਂ ਬੱਚੇ ਨੂੰ ਕਹਿੰਦੀ ਹੈ, ਕਹਿੰਦੀ ਲੈ ਪੁੱਤ ਦੁੱਧ ਪੀ ਲੈ। ਬੱਚਾ ਭੱਜਾ ਹੀ ਫਿਰਦਾ, ਗਿਲਾਸ ਫੜਿਆ, ਦੋ ਘੁੱਟ ਪੀਤੀ, ਗਿਲਾਸ ਰੁੜ ਗਿਆ। ਕਿਉਂ? ਕਿਉਂਕਿ ਦੁੱਧ ਪੀਣ ਲਈ ਵੀ ਖਲੋਣਾ ਪੈਣਾ, ਸਰੀਰ ਦੀ ਹਰਕਤ ਜਿਹੜੀ ਹੈ ਉਹ ਟਿਕਾਉਣੀ ਪੈਣੀ ਹੈ। ਉਹਨੇ ਭੱਜੇ ਭੱਜੇ ਦੋ ਘੁੱਟ ਪੀਤਿਆ, ਬਾਕਾ ਸਾਰਾ ਉਛਾਲਾ ਮਾਰ ਕੇ ਦੁੱਧ ਰੁੜ ਗਿਆ, ਅਤੇ ਮਾਂ ਪਿੱਛੋਂ ਆਵਾਜ਼ ਮਾਰਦੀ, ਪੁੱਤਰਾ ਦੁੱਧ 'ਤੇ ਖਲੋ ਕੇ ਪੀ ਲਿਆ ਕਰ, ਦੁੱਧ 'ਤੇ ਟਿੱਕੇ ਪੀ ਲਿਆ ਕਰ। ਉਹ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਦੁੱਧ ਤੁਹਾਡੇ ਸਰੀਰ ਨੂੰ ਤਾਕਤ ਦਿੰਦਾ, ਪਰ ਉਹ ਵੀ ਖਲੋ ਕੇ ਪੀਣਾ ਪੈਣਾ ਹੈ, ਨਾਮ ਤੁਹਾਡੇ ਮਨ ਨੂੰ ਤਾਕਤ ਦਿੰਦਾ, ਇਹਨੂੰ ਵੀ ਦੁੱਖ ਖਲੋ ਕੇ ਪੀਣਾ ਪੈਣਾ, ਟਿੱਕ ਕੇ ਪੀਣਾ ਪੈਣਾ। ਜੇ ਟਿਕੋਗੇ ਨਹੀਂ, ਜੇ ਮਨ ਬਰਤੇ ਟਿੱਕੀ ਨਹੀਂ, ਖਲੋਤੇ ਹੀ ਨਹੀਂ, ਮਨ ਭਟਕਣ ਰਿਹਾ, ਕਦੀ ਆਹ ਦੇ ਦੇ, ਆਹ ਦੇ ਦੇ, ਆਹ ਨਹੀਂ ਬਣਿਆ, ਉਹ ਨਹੀਂ ਬਣਿਆ, ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਛਾਲਾਂ ਮਾਰ ਕੇ ਦੁੱਧ ਰੁੜ ਜਾਂਦਾ ਹੈ, ਇਹਦਾ ਮਲ ਤੁਹਾਡੀ ਪਕੜ 'ਚ ਨਹੀਂ ਆਇਆ। ਅਤੇ ਜਿਹੜੀ ਮਨ ਬਿਰਤੀ ਭਟਕਦੀ ਹੈ ਉਹਦੇ ਸ਼ਬਦ ਪਕੜ ਵਿੱਚ ਨਹੀਂ ਆਉਂਦਾ। ਇਹ ਚੀਜ਼ ਗੁਰੂ ਸਾਹਿਬਾਂ ਸਮਝਾਉਂਦੇ ਪਏ ਆਪ ਜੀ ਨੂੰ। ਕਹਿਣ ਲੱਗੇ ਪੁਰਾਣੀ ਵਿਚਾਰ ਕਰ, ਕਹਿਣ ਲੱਗੇ ਕੈਸੀ ਵਿਚਾਰ ਕਰ, ਕਹਿਣ ਲੱਗੇ ਇਹ ਜਿਹੜਾ ਨਾਮ ਹੈ, ਜਿਹੜਾ ਅੰਮ੍ਰਿਤ ਹੈ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੇ ਸੋ ਜੀਵੇ,
ਕਹਿਣ ਲੱਗੇ ਇਹ ਅੰਮ੍ਰਿਤ ਰੂਪੀ ਜਿਹੜਾ ਨਾਮ ਹੈ, ਜਿਹੜਾ ਇਹਨੂੰ ਪੀਂਦਾ ਹੈ ਉਹਦਾ ਜੀਵਨ ਹੈ, ਜਿਹੜਾ ਇਹਨੂੰ ਨਹੀਂ ਪੀਂਦਾ ਉਹਦਾ ਕੋਈ ਜੀਵਨ ਨਹੀਂ ਹੈ। ਵਿਚਾਰ ਕਰਨਾ, ਗੁਰੂ ਸਾਹਿਬਾਨ ਕਹਿਣ ਲੱਗੇ ਨੇ ਮਿਲ ਮਿਲ ਖਾਵੇ ਸੰਤ ਸਗਲ ਕਹੋ ਦੀਜਈ। ਮਿਲ ਮਿਲ ਖਾਵੇ ਸੰਤ, ਮਿਲ ਮਿਲ ਦਾ ਭਾਵ ਦੋ ਵਾਰੀ ਮਿਲ ਮਿਲ ਕਿਉਂ ਵਰਤਿਆ? ਆਪਾਂ ਕਿਸੇ ਵੇਲੇ ਬੱਚੇ ਨੂੰ ਮਾਂ ਕਹਿੰਦੀ ਹੈ ਦੁੱਧ ਪੀ ਲੈ, ਇੱਕ ਵਾਰੀ ਪਿਆਰ ਨਾਲ ਕਹਿੰਦੀ ਉਹ ਪੀਂਦਾ ਨਹੀਂ ਹੈ, ਫਿਰ ਉਹਨੂੰ ਦੋ ਚਾਰ ਵਾਰੀ ਕਹਿੰਦੀ ਮੈਂ ਦੁੱਧ ਪੀ ਲਾ, ਤੈਨੂੰ ਕਿਹਾ ਦੁੱਧ ਪੀ ਲਾ ਮੈਂ। ਹੁਣ ਦੋ ਚਾਰ ਵਾਰੀ ਕਹਿਣ ਦੀ ਮਹਾਨਤਾ ਸਿਰਫ ਇੰਨਾ ਹੀ ਹੈ ਕਿ ਇਹ ਮਾਂ ਬੱਚੇ ਨੂੰ ਪ੍ਰੈਸ਼ਰ ਦੇ ਕੇ ਕਹਿ ਰਹੀ ਹੈ ਕਿ ਮੈਂ ਤੇਰਾ ਜੀਵਨ ਬਣਾਉਣੀ ਚਾਹੁੰਦੀ ਹਾਂ, ਦੁੱਧ ਪੀ ਲੈ। ਇਹਦਾ ਮਤਲਬ ਜ਼ਰੂਰੀ ਹੈ ਤੇਰੇ ਲਈ, ਜਿਹੜਾ ਦੋ ਤਿੰਨ ਵਾਰੀ ਕਿਹਾ ਜਾ ਰਿਹਾ ਕਿ ਜ਼ਰੂਰੀ ਨਾ ਹੁੰਦਾ, ਇੱਕ ਵਾਰੀ ਕਿਹਾ ਦੁੱਧ ਪੀ ਲੈ, ਬਾਅਦ ਵਿੱਚੋਂ ਆਵਾਜ਼ ਪਈ ਨਹੀਂ ਪੀਂਦਾ ਤਾਂ ਨਾ ਸਹੀ, ਮਾਂ ਨੇ ਨਹੀਂ ਕਿਹਾ। ਕਿਉਂ ਨਹੀਂ ਕਿਹਾ, ਕਾਰਨ ਕੀ ਹੈ? ਮਾਂ ਨੇ ਵੇਖਿਆ ਵੀ ਮੈਂ ਕਿਹਾ ਦੁੱਧ ਪੀ ਲਿਆ ਅਤੇ ਬੱਚਾ ਰੋਟੀ ਖਾਣ ਡਿਆ ਸੀ, ਚੱਲ ਰੋਟੀ ਖਾ ਗਿਆ, ਦੁੱਧ ਰਹਿਣ ਦਿਓ, ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੈ, ਕੁਛ ਨਾ ਕੁਛ ਖਾ ਲਿਆ। ਇੱਥੇ ਦੋ ਵਾਰੀ ਮਿਲ ਮਿਲ ਗਿਆ, ਪ੍ਰੈਸ਼ਰ ਦੇ ਕੇ ਕਹਿ ਰਹੇ। ਕਹਿੰਦੇ ਮਿਲ ਮਿਲ ਖਾਵੇ ਸੰਤ, ਕਹਿੰਦੇ ਧਿਆਨ ਦੇਈਂ, ਜਿਹੜੇ ਸੰਤ ਜਨ ਆ ਨਾ, ਜਿਹੜੀ ਤੈਨੂੰ ਦਵਾਈ ਦਿੱਤੀ ਜਾ ਰਹੀ ਹੈ। ਕਹਿਣ ਲੱਗੇ ਮਿਲ ਦਾ ਭਾਵ ਦੋ ਵਾਰੀ ਮਿਲ ਦਾ ਭਾਵ ਸਦਾ ਸਦਾ ਹਮੇਸ਼ਾ ਲਈ ਪ੍ਰੈਸ਼ਰ ਅੰਡਰ, ਜਿਹੜੇ ਸੰਤ ਜਨ ਆ ਨਾ ਇਹ ਨਾਮ ਦੀ ਦਵਾਈ ਖਾਂਦੇ ਰਹਿੰਦੇ ਆ, ਇਹ ਇੱਕ ਪਲ ਵੀ ਨਾਮ ਦੀ ਦਵਾਈ ਛੱਡਦੇ ਨਹੀਂ ਹੈ, ਕਿਉਂਕਿ ਉਹਨਾਂ ਦੀ ਬਿਰਤੀ ਬਣ ਜਾਂਦੀ ਹੈ ਸਾਸ ਸਾਸ ਸਿਮਰੋ ਗੋਬਿੰਦ, ਛੱਡਦੇ ਨਹੀਂ, ਉਹ ਪੀਂਦੇ ਰਹਿੰਦੇ ਆ, ਪੀਂਦੇ ਰਹਿੰਦੇ ਆ। ਦੇਖੋ ਕਿੱਡੀ ਹੈਰਾਨੀ ਵਾਲੀ ਗੱਲ ਹੈ, ਮਿਲ ਮਿਲ ਖਾਵੇ ਸੰਤ। ਕਹਿੰਦੇ ਵੀ ਜਿਹੜੇ ਸੰਤ ਜਨ ਆ ਨਾ ਇਹ ਹਮੇਸ਼ਾ ਲਈ ਮਿਲੇ ਹੋਏ ਔਰ ਇਹ ਨਾਮ ਦੀ ਦਵਾਈ ਖਾਂਦੇ ਹੀ ਰਹਿੰਦੇ ਆ, ਇਹ ਛੱਡਦੇ ਨਹੀਂ, ਕਿਉਂਕਿ ਇਹਨਾਂ ਦੇ ਰੋਮ ਰੋਮ 'ਚ ਵਸਿਆ ਹੈ। ਫਿਰ ਗੁਰੂ ਸਾਹਿਬਾਨ ਕੀ ਕਹਿਣ ਲੱਗੇ, ਸਗਲ ਕਉ ਦੀਜਈ। ਕਹਿਣ ਲੱਗਾ ਦੇਖੀ ਬਈ ਇੱਥੇ ਵਿਚਾਰ ਕਰ। ਕਹਿੰਦੇ ਜੀ ਕੈਸੀ ਵਿਚਾਰ ਕਰਨੀ ਹੈ? ਇੱਥੇ ਵਿਚਾਰ ਦੇਣ ਲੱਗੇ, ਕਹਿੰਦੇ ਵੀ ਇਹ ਜਦੋਂ ਸੰਤ ਜਨ ਆਪ ਛਕਦੇ ਆ ਇਹ ਦਵਾਈ, ਆਪ ਛਕਦੇ ਆ, ਅਤੇ ਵਿਚਾਰ ਕਰ ਇਹ ਜਦੋਂ ਦਵਾਈ ਛਕਦਿਆਂ ਦੇਖਦੇ ਆ ਵੀ ਸਾਨੂੰ ਫਰਕ ਪੈ ਗਿਆ, ਅਸੀਂ ਉਸ ਰੋਗ ਤੋਂ ਦੂਰ ਹੋ ਗਏ, ਅਤੇ ਸਗਲ ਕੋ ਦੇ ਜਾਈ। ਕਹਿੰਦੇ ਫਿਰ ਜਿੰਨੀ ਕੁ ਸੰਗਤ ਇਹਨਾਂ ਦੇ ਸੰਪਰਕ ਵਿੱਚ ਆਉਂਦੀ ਹੈ, ਜਿੰਨੀ ਕੁ ਸੰਗਤ ਇਹਨਾਂ ਸੰਤਾਂ ਮਹਾਂਪੁਰਖਾਂ ਦੇ ਸੰਪਰਕ ਵਿੱਚ ਆਉਂਦੀ ਹੈ, ਅਤੇ ਗੁਰੂ ਸਾਹਿਬਾਨ ਕਹਿਣ ਲੱਗੇ, ਕਹਿਣ ਲੱਗੇ ਇਹ ਇੱਦਾਂ ਦੇ ਨਹੀਂ ਵੀ ਆਪ ਦਵਾਈ ਖਾਲੀ ਚੁੱਪ ਕਰਕੇ ਬਹਿ ਗਏ ਨੇ। ਕਹਿੰਦੇ ਫਿਰ ਜਿੰਨੇ ਕੁ ਸੰਗਤ ਇਹਨਾਂ ਦੇ ਸੰਪਰਕ ਵਿੱਚ ਆਉਂਦੀ ਹੈ, ਆਪਣਾ ਨਾਤਾ ਜੋੜਦੀ ਹੈ, ਗੁਰੂ ਸਾਹਿਬਾਨ ਕਹਿਣ ਲੱਗੇ ਸਗਲ ਕੋ ਦੇ ਜਾਈ। ਕਹਿੰਦੇ ਇਹ ਇਹ ਦਵਾਈ ਉਹਨਾਂ ਨੂੰ ਵੀ ਮੰਨ ਦਿੰਦੇ ਆ, ਇਹ ਨਾਮ ਦੀ ਦਾਤ ਫਿਰ ਉਹਨਾਂ ਨੂੰ ਵੀ ਦਿੰਦੇ ਆ, ਤਾਂ ਕਿ ਇਹ ਲੋਕ ਛੱਕ ਲੈਣ। ਤਾਂ ਹੀ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ, ਠੀਕ ਹੈ। ਔਰ ਗੁਰੂ ਸਾਹਿਬਾਨ ਨੇ ਅੱਠਵੀਂ ਪੌੜੀ ਵਿੱਚ ਕਹਿਣਾ ਕੀਤਾ, ਸੁਣ ਐ ਦੁੱਖ ਪਾਪ ਕਾ ਨਾਸ਼। ਗੁਰੂ ਸਾਹਿਬਾਨ ਕਹਿਣ ਲੱਗੇ ਹੇ ਪ੍ਰਾਣੀ, ਆਹ ਜਿਹੜਾ ਸ਼ਬਦ ਹੈ ਦੇਖੋ ਇੱਦਾਂ ਆ, ਖੁਰਾਕ ਆਪਣੇ ਆਪਣੇ ਢੰਗ ਦੀ ਹੈ, ਸਰੀਰ ਦੀ ਕੋਈ ਖੁਰਾਕ ਹੈ ਉਹਨੂੰ ਆਪਾਂ ਖਾਣਾ ਕਹਿੰਦੇ ਹਾਂ ਕਿਉਂਕਿ ਉਹਦੀ ਖਾਣ ਦੀ ਤਾਕਤ ਹੈ, ਪਰ ਗੁਰਮੁਰਿਆਦਿਆਂ ਅਨੁਸਾਰ ਜਿਹੜਾ ਮਾਰਗ ਹੈ ਮਨ ਦੀ ਖੁਰਾਕ ਜਿਹੜੀ ਹੈ ਇਹ ਸੁਣਨ ਦੇ ਨਾਲ ਮਨ ਤੱਕ ਪਹੁੰਚਦੀ ਹੈ, ਸਰੀਰ ਦੀ ਖੁਰਾਕ ਖਾਣ ਨਾਲ ਪਹੁੰਚਦੀ ਹੈ, ਮਨ ਦੀ ਖੁਰਾਕ ਸੁਣਨ ਨਾਲ ਪਹੁੰਚਦੀ ਹੈ। ਸੋ ਵਿਚਾਰ ਕਰਨਾ, ਇੱਥੇ ਗੁਰੂ ਸਾਹਿਬਾਨ ਕਹਿਣ ਲੱਗੇ ਸੁਣ ਐ, ਗੁਰੂ ਸਾਹਿਬਾਨ ਨੇ ਸ਼ਬਦ ਦੀ ਦਾਤ ਦਿੱਤੀ, ਉਹ ਪੁੜੀ ਦਿੱਤੀ ਆਪਣੇ ਕੋਲੋਂ, ਅਤੇ ਪੁੜੀ ਦੇ ਕੇ ਕਹਿਣ ਲੱਗੇ ਖਾ, ਜਿਹੜਾ ਸਰੀਰਕ ਵੈਦ ਹੈ ਉਹ ਕਹੇਗਾ ਖਾ, ਅਤੇ ਇੱਥੇ ਵੈਦ ਗੁਰੂ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁੱਖ ਦੇਵੇ ਘੱਟ ਜਮ ਕੀ ਫੰਦਾ। ਗੁਰੂ ਸਾਹਿਬਾਨ ਨੇ ਪੁੜੀ ਦਿੱਤੀ, ਫਿਰ ਧਿਆਨ ਦੇਣਾ, ਜਦੋਂ ਸ਼ਬਦ ਦੀ ਪੁੜੀ ਦਿੱਤੀ ਦੂਜੇ ਵੈਦ ਨੇ ਕਿਹਾ ਖਾ, ਅਤੇ ਗੁਰੂ ਸਾਹਿਬਾਨ ਨੇ ਸ਼ਬਦ ਦੀ ਪੁੜੀ ਦੇ ਕੇ ਕਿਹਾ ਸੁਣ, ਸੁਣ ਹੈ ਦੁੱਖ ਪਾਪ ਕਾ ਨਾਸ। ਹੁਣ ਦੁੱਖ ਪਾਪ ਸਾਨੂੰ ਰੋਗ ਲੱਗੇ ਹੋਏ ਨੇ, ਅਤੇ ਗੁਰੂ ਸਾਹਿਬਾਨ ਕਹਿਣ ਲੱਗੇ ਭਾਈ ਇਹ ਪੁੜੀ ਖਾ ਲੈ, ਖਾਲਾ ਦਾ ਪਾਪ ਸੁਣ ਲੈ, ਇਹ ਸ਼ਬਦ ਨੂੰ ਸੁਣ ਲੈ, ਜਦੋਂ ਆਪਣੇ ਅੰਦਰੋਂ ਸੁਣੇਗਾ ਤੇਰੇ ਦੁੱਖਾਂ ਅਤੇ ਪਾਪਾਂ ਦਾ ਨਾਸ ਹੋ ਜਾਏਗਾ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਮਿਲ ਮਿਲ ਖਾਵੇ ਸੰਤ ਸਗਲ ਕੋ ਦੇ ਜਾਈ। ਕਹਿੰਦੇ ਸੰਤ ਜਨ ਮਿਲ ਮਿਲ ਕੇ ਇਕੱਠੇ ਹੋ ਕੇ ਸਦਾ ਲਈ ਹਮੇਸ਼ਾ ਲਈ ਛਕਦੇ ਆ, ਠੀਕ ਹੈ,
ਪਰ ਸਗਲ ਕੋ ਦੀ ਜਾਈ, ਕਹਿੰਦੇ ਬਾਕੀ ਸਾਰੀ ਸ੍ਰਿਸ਼ਟੀ ਨੂੰ ਵੰਡਦੇ ਆ, ਕਿਉਂਕਿ ਗੁਰੂ ਸਾਹਿਬਾਨ ਨੇ ਇਹ ਨਾਮ ਦੀ ਦਾਤ ਸਾਰੇ ਸੰਸਾਰ 'ਤੇ ਦੇਣੀ ਕੀਤੀ ਆ, ਵਿਚਾਰ ਕਰਨਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਜਗਤ ਗੁਰੂ ਹੈ, ਠੀਕ ਹੈ ਬਈ। ਇਹ ਆਪਾਂ ਜੇ ਕਹੀਏ ਕਿਸੇ ਇੱਕ ਧਰਮ ਦੇ ਗੁਰੂ ਨੇ, ਇੱਕ ਧਰਮ ਦੇ ਨਹੀਂ, ਇਹ ਸੰਸਾਰ ਦੇ ਗੁਰੂ ਨੇ, ਠੀਕ ਹੈ ਬਈ। ਇਹਨਾਂ ਅੰਦਰ ਕੋਈ ਵਿਤਕਰਾ ਨਹੀਂ ਹੈ, ਠੀਕ ਹੈ। ਜਿਹੜਾ ਆਪਾਂ ਅੱਜ ਸੁਣਦੇ ਪਏ ਹਾਂ, ਇਟਲੀ ਦੇ ਅੰਦਰ ਹੋਸਪਿਟਲਾਂ ਦੇ ਅੰਦਰ ਨਾਮ ਸਿਮਰਨ ਕੀਤਾ ਜਾ ਰਿਹਾ ਹੈ, ਸ਼ਬਦ ਕੀਰਤਨ ਗਾਇਨ ਕੀਤਾ ਜਾ ਰਿਹਾ ਹੈ, ਇਹ ਸੱਚ ਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਖਿਤਾਬ ਮਿਲਿਆ ਹੈ। ਇੱਕ ਐਸਾ ਖਿਤਾਬ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਸੋ ਵਿਚਾਰ ਕਰਨਾ, ਗੁਰਬਾਣੀ ਨੂੰ ਜਦੋਂ ਪੜ੍ਹਦੇ ਹੋ ਤੁਸੀਂ, ਅਗਰ ਧਿਆਨ ਦੇ ਕੇ ਪੜ੍ਹੀਏ ਅਤੇ ਅਸੀਂ ਗੁਰਬਾਣੀ ਦੀ ਵਿਚਾਰ ਕਰੀਏ ਤਾਂ ਆਪਣੀ ਜ਼ਿੰਦਗੀ, ਆਪਣਾ ਜੀਵਨ ਕੁਛ ਦਾ ਹੋਰ ਬਣ ਜਾਂਦਾ ਹੈ। ਪਰ ਗੁਰੂ ਪਿਆਰਿਓ, ਜਦੋਂ ਅਸੀਂ ਗੁਰਬਾਣੀ ਨੂੰ ਇੱਕ ਝੂਠੇ ਸੰਸਾਰ ਦੇ ਮੋਹ ਵਿੱਚ ਅਧੀਨ ਹੋ ਕੇ ਪੜ੍ਹ ਲੈਂਦੇ ਹਾਂ, ਸਾਡੀ ਅਗਿਆਨਤਾ ਉੱਥੇ ਖੜ੍ਹੀ ਰਹਿੰਦੀ ਹੈ। ਉਸ ਅਗਿਆਨਤਾ ਦੇ ਖੜ੍ਹੇ ਰਹਿਣ ਕਰਕੇ ਸਾਨੂੰ ਗੁਰਬਾਣੀ ਦੀ ਸੋਝ ਹੀ ਨਹੀਂ ਆਉਂਦੀ। ਉੱਥੇ ਫਿਰ ਗੁਰੂ ਸਾਹਿਬਾਂ ਨੂੰ ਕਹਿਣਾ ਪਿਆ ਕਿ ਆਪ ਜੀ ਆਪਣੀ ਬਿਰਤੀ ਐਸੀ ਨਾ ਬਣਾ ਲਿਓ ਕਿ ਤੇ ਪੜ੍ਹ ਪੜ੍ਹ ਗੱਡੀ ਲਦੀਏ, ਪੰਡਾਂ ਹੀ ਬੰਨੀ ਜਾਣੀਆਂ, ਪੰਡਾਂ ਹੀ ਬੰਨੀ ਜਾਣੀਆਂ। ਨਹੀਂ, ਗੱਲ ਸਾਰੀ ਨਾਮ ਦੀ ਹੈ, ਠੀਕ ਹੈ। ਸੋ ਗੁਰੂ ਸਾਹਿਬਾਂ ਕਹਿਣ ਲੱਗੇ, ਕਹਿੰਦੇ ਜਿਸੇ ਪ੍ਰਾਪਤ ਹੋਏ ਤਿਸੇ ਹੀ ਪਾਵਣੇ, ਜਿਸੇ ਪ੍ਰਾਪਤ ਹੋਏ। ਗੁਰੂ ਸਾਹਿਬਾਂ ਸਮਝਾਉਣ ਲੱਗੇ, ਕਹਿਣ ਲੱਗੇ ਵੀ 84 ਲੱਖ ਜੂਨ ਹੈ। ਹੁਣ ਜਿਸੇ ਪ੍ਰਾਪਤ ਹੋਏ ਦੇ ਵਿੱਚੋਂ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਜਿਹੜੀ ਸਾਡੀ ਆਤਮਿਕ ਬਿਰਤੀ ਆ, ਉਹ ਕੇਵਲ ਤਾਂ ਕੇਵਲ ਇੱਕ ਮਨੁੱਖ ਜਨਮ ਤੱਕ ਟਿਕ ਜਾਂਦੀ ਹੈ। ਅਸੀਂ ਮਨੁੱਖ ਜਨਮ ਵਿੱਚੋਂ ਲੱਭਣ ਲੱਗ ਪੈਂਦੇ ਹਾਂ ਵੀ ਜਿਨ੍ਹਾਂ ਦੇ ਭਾਗਾਂ 'ਚ ਲਿਖਿਆ, ਠੀਕ ਹੈ। ਵਿਚਾਰ ਕਰਨਾ, ਗੁਰੂ ਸਾਹਿਬਾਂ ਨੇ ਇੱਕ ਪੰਕਤੀ ਲਿਖੀ ਹੈ ਕਿ ਭਾਗਾਂ ਵਾਲਾ ਕੌਣ ਆ। ਮਨੁੱਖ 'ਚੋਂ ਖੋਜ ਨਹੀਂ ਕੀਤੀ, 84 ਲੱਖ ਜੂਨ 'ਚੋਂ ਖੋਜ ਕੀਤੀ ਹੈ, ਕਿਉਂਕਿ 84 ਲੱਖ ਜੂਨ ਇੱਕ ਗੇੜਾ ਹੈ, ਇੱਕ ਗੇੜਾ ਹੈ, ਔਰ ਗੇੜਾ ਪੂਰਾ ਕਰਨਾ ਪਏਗਾ। ਉਸ ਗੇੜੇ ਨੂੰ ਮੁੱਖ ਰੱਖਦਿਆਂ ਹੋਇਆ ਗੁਰਬਾਣੀ ਵਿੱਚ ਲਿਖਿਆ, ਵੱਡੇ ਭਾਗ ਇਹ ਸਰੀਰ ਪਾਇਆ। ਹੁਣ ਧਿਆਨ ਦੇਣਾ, ਇਹ ਗੱਲ ਲਿਖਣ ਦੀ ਕੀ ਲੋੜ ਸੀ, ਵੱਡੇ ਭਾਗ ਇਹ ਸਰੀਰ ਪਾਇਆ। ਗੁਰੂ ਸਾਹਿਬ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਇਹ ਮਨ ਸੋਚ ਆਪਣੇ ਅੰਦਰ ਦੀ ਅਵਸਥਾ ਨੂੰ ਬਣਾ, ਆਪਣੇ ਅੰਦਰ ਝਾਤੀ ਮਾਰ। ਕੈਸੀ ਝਾਤੀ ਮਾਰ ਕਿ ਤੇਰੇ ਹੁਣ ਵੱਡੇ ਭਾਗ ਹੋ ਗਏ ਨੇ। ਪੁੱਛਿਆ ਕੈਸੇ ਵੱਡੇ ਭਾਗ ਹੋ ਗਏ, ਅਤੇ ਗੁਰੂ ਸਾਹਿਬਾਂ ਕਹਿਣ ਲੱਗੇ ਕਿ ਤੈਨੂੰ ਇਹ ਸਰੀਰ ਪ੍ਰਾਪਤ ਹੋਇਆ। ਮਨ ਨੂੰ ਕਹਿ ਰਿਹਾ ਕਿ ਮਨਾ ਤੈਨੂੰ ਇਹ ਸਰੀਰ ਪ੍ਰਾਪਤ ਹੋਇਆ, ਕਿਹੜਾ ਮਨੁੱਖ ਦਾ, ਕਹਿੰਦੇ ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਪਹਿਲਾਂ ਤੂੰ ਫਿਰਦਾ ਰਿਹਾ, ਉੱਥੇ ਤੇਰੇ ਭਾਗ ਨਹੀਂ ਜਾਗੇ, ਹੁਣ ਤੇਰੇ ਭਾਗ ਜਾਗ ਗਏ। 84 ਲੱਖ ਜੂਨ ਦੇ ਅੰਦਰ ਝਾਤੀ ਮਾਰਨੀ, ਕਿਉਂਕਿ ਜੇ ਗੁਰਬਾਣੀ ਨਿਰੰਕਾਰ ਹੈ ਅਤੇ ਗੁਰੂ ਪਿਆਰੀ ਸਾਧ ਸੰਗਤ ਜੀ ਐਸਾ ਪ੍ਰਕਾਸ਼ ਆ ਜਿਹੜਾ 84 ਲੱਖ ਜੂਨ ਨੂੰ ਦੇਖਣ ਦੀ ਤਾਕਤ ਰੱਖਦਾ ਹੈ, 84 ਲੱਖ ਜੂਨਣ ਨੂੰ ਮਾਨਣ ਦੀ ਤਾਕਤ ਰੱਖਦਾ ਹੈ, ਔਰ 84 ਲੱਖ ਜੂਨ ਬਾਰੇ ਸਮਝਾਉਣਾ ਜਾਣਦੇ ਆ। ਐਸੀ ਤਾਕਤ ਹੈ ਗੁਰਬਾਣੀ, ਜੇ ਗੁਰੂ ਸਾਹਿਬਾਂ ਦੱਸਣ ਲੱਗੇ। ਕਹਿੰਦੇ 84 ਲੱਖ ਜੂਨ ਦੇ ਵਿੱਚੋਂ ਜਿਸੇ ਪ੍ਰਾਪਤ ਹੋਏ ਤਿਸੇ ਹੀ ਪਾਵਣੇ, ਕਹਿੰਦੇ ਜਿਹਦੇ ਭਾਗਾਂ ਦੇ ਵਿੱਚ ਇਹ ਦਾਤ ਲਿਖੀ, ਜਿਹਨੂੰ ਇਹ ਪ੍ਰਾਪਤ ਹੋ ਸਕਦੀ ਹੈ, ਕੀ ਨਾਮ ਦੀ ਦਾਤ, ਤਿਸੇ ਹੀ ਪਾਵਣੇ। ਕਹਿੰਦਾ ਇਸ ਦਾਤ ਨੂੰ ਉਹੀ ਪਾ ਸਕਦਾ ਹੈ। ਹੁਣ ਧਿਆਨ ਦਿਓ, ਬਾਕੀ ਜਾਮੇ ਇਸ ਦਾਤ ਦੀ ਪ੍ਰਾਪਤੀ ਕਰ ਸਕਦੇ ਆ? ਨਹੀਂ ਕਰ ਸਕਦੇ, ਕਿਉਂਕਿ ਗੁਰੂ ਸਾਹਿਬਾਂ ਨੇ ਦੱਸਿਆ ਕਿ ਇਹ ਦਾਤ ਦੀ ਪ੍ਰਾਪਤੀ ਕੇਵਲ ਤਾਂ ਕੇਵਲ ਮਨੁੱਖ ਜਾਮੇ 'ਚ ਹੋਏਗੀ। 84 ਜੂਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ, ਜੇ 84 ਲੱਖ ਜੂਨ ਪੈਦਾ ਕੀਤੀ ਹੈ, ਪਰ ਵਡਿਆਈ ਕੇਵਲ ਤਾਂ ਕੇਵਲ ਮਨੁੱਖ ਜਨਮ ਨੂੰ ਮਿਲੀ ਹੈ। ਹੁਣ ਇੱਥੇ ਵਿਚਾਰਨਾ ਜਰਾ ਆਪ ਜੀ ਨੇ ਕਿ ਗੁਰੂ ਸਾਹਿਬਾਂ ਸਾਨੂੰ ਸਮਝਾਉਂਦੇ ਪਏ ਆ ਕਿ 84 ਲੱਖ ਜੂਨ ਦੇ ਵਿੱਚੋਂ ਜਿੱਤੇ ਕਿਰਪਾ ਹੈ, ਜਿਹਦੇ ਭਾਗਾਂ ਦੇ ਵਿੱਚ ਇਹ ਦਾਤ ਲਿਖੀ ਹੈ, ਉਹ ਹੀ ਲੈ ਸਕਦਾ। ਫਿਰ ਗੁਰੂ ਸਾਹਿਬਾਂ ਕਹਿਣ ਲੱਗੇ, ਹਰ ਹਾਂ ਹਉਂ ਬਲਿਹਾਰੀ ਤਿੰਨ, ਜੇ ਹਰ ਰੰਗ ਰਾਵਣ ਨੇ। ਗੁਰੂ ਸਾਹਿਬਾਂ ਕਹਿੰਦੇ ਕਿ ਮੈਂ ਉਹਨਾਂ ਤੋਂ ਸਦਕੇ ਜਾਂਦਾ, ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਕਿਹਨਾਂ ਤੋਂ, ਜੇ ਹਰ ਰੰਗ ਰਾਵਣ ਨੇ। ਕਹਿੰਦੇ ਵੀ ਜਿਹੜੇ ਮਨੁੱਖ ਜਨਮ 'ਚ ਪਹੁੰਚ ਕੇ ਅਤੇ ਦਾਤ ਪ੍ਰਾਪਤ ਕਰਕੇ ਉਸ ਆਨੰਦ ਨੂੰ ਮਾਣਦੇ ਪਏ ਆ, ਉਹਨਾਂ ਦੇ। ਕਹਿੰਦੇ ਵੀ ਜਿਹੜੇ ਮਨੁੱਖ ਜਨਮ ਲੈ ਕੇ ਵੀ, ਮਨੁੱਖ ਜਨਮ ਲੈ ਕੇ ਵੀ ਅਤੇ ਵਿਚਾਰ ਕਰਿਓ, ਅਜੇ ਤੱਕ ਇਸ ਆਨੰਦ ਦੀ ਪ੍ਰਾਪਤੀ ਨਹੀਂ ਕਰਦੇ ਪਏ, ਨਾਮ ਦੀ ਪ੍ਰਾਪਤੀ ਨਹੀਂ ਕਰਦੇ ਪਏ, ਸੁੱਤ ਸ਼ਬਦ ਦਾ ਮਿਲਾਪ ਨਹੀਂ ਕਰਦੇ,
ਨਾਮ ਨਾਲ ਨਹੀਂ ਜੁੜਦੇ, ਗੁਰੂ ਗ੍ਰੰਥ ਸਾਹਿਬ ਦੇ ਮਾਰਗ 'ਤੇ ਨਹੀਂ ਚੱਲਦੇ, ਕਹਿੰਦੇ ਉਹਨਾਂ ਦੀ ਜ਼ਿੰਦਗੀ ਕੈਸੀ ਹੈ। ਠੀਕ ਹੈ, ਅਤੇ ਪੜ੍ਹਨਾ 1356 ਅੰਗ ਦੇ ਉੱਤੇ ਗੁਰੂ ਜੀ ਕਹਿੰਦੇ ਗੁਰ ਮੰਤਰ ਹੀਨਸ ਜੋ ਪੁਰਾਣੀ, ਗੁਰ ਮੰਤਰ ਹੀਨਸ ਜੋ ਪੁਰਾਣੀ ਤ੍ਰਿਗੰਤ ਜਨਮ ਪ੍ਰਸ਼ਟ ਨੇ। ਕਹਿੰਦੇ ਮਨੁੱਖ ਜਨਮ ਦੇ ਅੰਦਰ ਅਜੇ ਜਿਹਦੇ ਸਵਾਸ ਇਸ ਗੁਰਮੰਤਰ ਤੋਂ ਸੱਖਣੇ ਆ, ਜਿਹਨਾਂ ਅੰਦਰ ਗੁਰਮੰਤਰ ਨਹੀਂ ਹੈ, ਜਿਹਨਾਂ ਦੀ ਸੁੱਤ ਸ਼ਬਦ ਦਾ ਮਿਲਾਪ ਨਹੀਂ ਹੈ, ਗੁਰੂ ਸਾਹਿਬ ਨੂੰ ਕਹਿਣ ਲੱਗੇ, ਕਹਿੰਦੇ ਉਹਨਾਂ ਨੇ ਆਪਣਾ ਜਨਮ ਜਿਹੜਾ ਲਾਂਤਾ ਭਰਿਆ ਭ੍ਰਿਸ਼ਟ ਕਰ ਲਿਆ। ਹੁਣ ਵਿਚਾਰ ਕਰਿਓ, ਜੇ ਆਪਾਂ 84 ਲੱਖ ਜੂਨ ਦੇ ਵਿੱਚੋਂ ਭਾਗਾਂ ਵਾਲੇ ਨਹੀਂ ਹੈ, ਅਤੇ ਗੁਰੂ ਸਾਹਿਬ ਦੇ ਮਨੁੱਖ ਜਨਮ ਵਿੱਚ ਹੁੰਦਿਆਂ ਸੁਣਦਿਆਂ ਵੀ ਅਗਰ ਨਾਮ ਤੋਂ ਵਾਂਝੇ ਹਾਂ, ਤਾਂ ਸਾਨੂੰ ਇਹਨਾਂ ਟੇਢੀਆਂ ਮੀਡੀਆ ਜੂਨਾਂ ਦੇ ਨਾਲ ਕਿਉਂ ਜੋੜਿਆ? ਜਿੱਦਾਂ ਮਨ ਉਹਨਾਂ ਕੋਲ ਤਾਕਤ ਨਹੀਂ ਹੈ। ਬੜੇ ਪਿਆਰ ਨਾਲ ਕਹਿਣ ਲੱਗੇ, ਜੇ ਕੂਕਰੇ ਸੁਕਰੇ ਗਰਦਬੇ ਕਾਕੇ ਸਰਪਣੇ ਤੂੰ ਲਿਖ ਲੇ। ਉਹ ਗੁਰੂ ਸਾਹਿਬਾਂ ਦੱਸਣ ਲੱਗੇ ਆਪ ਜੀ ਨੂੰ, ਕਹਿੰਦੇ ਵੀ ਪੁਰਾਣੀ, ਜੇ ਮਨੁੱਖ ਜਨਮ ਅੰਦਰ ਪਹੁੰਚ ਕੇ ਵੀ ਤੇਰੀ ਮਨ ਬਿਰਤੀ ਅਜੇ ਤੱਕ ਨਾਮ ਤੋਂ ਸੱਖਣੀ ਹੈ, ਸਿਮਰਨ ਨਹੀਂ ਕਰਦੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਨਹੀਂ ਕਰਦੀ, ਤਾਂ ਕੀ ਹੋਏਗਾ? ਅੱਛਾ ਕੀ ਹੋਏਗਾ? ਕਹਿਣ ਲੱਗੇ ਫਿਰ ਤੇਰੀ ਜ਼ਿੰਦਗੀ ਜਿਹੜੀ ਹੈ, ਤੇਰਾ ਜੀਵਨ ਜਿਹੜਾ ਹੈ, ਕੁੱਕਰੇ ਕਹਿੰਦੇ ਨਾ ਕੁੱਤੇ, ਸੁਕਰੇ ਸੂਅਰ, ਗਰਦਬੇ ਗਧੇ, ਕਾਕੇ ਕਾਂ, ਸਰਪਣੇ ਸੱਪ, ਤੁੱਲ ਬਰਾਬਰ ਖਲੇ ਖਲੋਤੇ ਆ। ਕਹਿੰਦੇ ਵੀ ਇਹ ਲੋਕ ਜਿਹੜੇ ਨੇ ਇਹਨਾਂ ਟੇਢੀਆਂ ਮੀਡੀਆਂ ਜੂਨਾਂ ਦੇ ਬਰਾਬਰ ਹੀ ਖੜੇ ਆ, ਬੇਸ਼ੱਕ ਜਨਮ ਮਨੁੱਖ ਦਾ ਭੋਗਦੇ ਪਏ ਆ, ਸਰੀਰ ਮਨੁੱਖ ਦਾ ਹੈ ਇਹਨਾਂ ਕੋਲ, ਪਰ ਇਹਨਾਂ ਦੀ ਜਿਹੜੀ ਮਨ ਬਿਰਤੀ ਆ ਉਹ ਇਹਨਾਂ ਟੇਢੀਆਂ ਮੀਡੀਆਂ ਜੂਨਾਂ ਵਰਗੀ ਹੈ, ਜਿਨ੍ਹਾਂ ਦੇ ਕੋਲ ਇਸ ਨਾਮ ਜਪਣ ਦਾ ਸਮਾਂ ਨਹੀਂ ਹੈ, ਜਿਨ੍ਹਾਂ ਕੋਲ ਇਹ ਨਾਮ ਦੀ ਦਾਤ ਲੈਣ ਦਾ ਸਮਾਂ ਨਹੀਂ ਹੈ, ਜਿਨ੍ਹਾਂ ਦੇ ਭਾਗ ਅਜੇ ਨਹੀਂ ਜਾਗੇ। ਤਾਂ ਗੁਰੂ ਸਾਹਿਬਾਂ ਸਮਝਾਉਂਦੇ ਪਏ ਕਿ ਮੈਂ ਉਹਨਾਂ ਦੇ ਕੁਰਬਾਨ ਜਾਂਦਾ, ਸਦਕੇ ਜਾਂਦਾ, ਜਿਹੜੇ ਮਨੁੱਖ ਜਨਮ ਵਿੱਚ ਪਹੁੰਚ ਕੇ ਅਤੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਕੇ ਅਤੇ ਗੁਰੂ ਗ੍ਰੰਥ ਸਾਹਿਬ ਦੇ ਪਾਏ ਪੂਰਨੇ 'ਤੇ ਚੱਲ ਕੇ ਸੁੱਤ ਸ਼ਬਦ ਦਾ ਮਿਲਾਪ ਕਰਦੇ ਆ, ਨਾਮ ਨਾਲ ਜੁੜਦੇ ਆ। ਠੀਕ ਹੈ, ਦੇਖੋ ਵਾਹਿਗੁਰੂ ਵਾਹਿਗੁਰੂ ਤੁਸੀਂ ਘਰ ਬੈਠੇ ਵੈਸੇ ਭਾਵੇਂ ਕਰੀ ਜਾਓ, ਪਰ ਜਿੰਨਾ ਚਿਰ ਤੁਸੀਂ ਗੁਰੂ ਚਰਨਾਂ ਦੇ ਉਪਦੇਸ਼ ਨਾਲ ਨਹੀਂ ਜੁੜਦੇ ਤਾਂ ਆਪ ਜੀ ਨੂੰ ਸੋਝ ਹੀ ਨਹੀਂ ਆਏਗੀ ਕਿ ਸ਼ਬਦ ਨਾਲ ਜੁੜਨ ਲਈ ਵੀ ਮੇਰੀ ਮਨ ਬਿਰਤੀ ਕੈਸੀ ਹੋਣੀ ਚਾਹੀਦੀ। ਤਾਂ ਬਾਣੀ 'ਚ ਲਿਖਿਆ, ਮੈਨ ਸਤਿਗੁਰ ਸੇਵੈ ਬਹੁਤਾ ਦੁੱਖ ਲੱਗਾ। ਉਹਦਾ ਜੇ ਕੋਈ ਪੁਰਾਣੀ ਉਪਦੇਸ਼ ਤੋਂ ਬਗੈਰ, ਗੁਰੂ ਦੇ ਮਾਰਗ ਤੋਂ ਬਗੈਰ, ਗੁਰੂ ਦੀ ਸਿੱਖਿਆ ਤੋਂ ਬਗੈਰ ਕੋਈ ਵੀ ਜਾਪ ਕਰਦਾ ਹੈ, ਕਹਿੰਦਾ ਦੁੱਖ ਲੱਗਦਾ। ਕਹਿੰਦਾ ਕਿਉਂ ਲੱਗਦਾ ਹੈ? ਕਿਉਂਕਿ ਵਿਛੋੜਾ ਬਰਕਰਾਰ ਰਹਿੰਦਾ ਹੈ ਪਰਮਾਤਮਾ ਤੋਂ। ਕਿਉਂ ਰਹਿੰਦਾ? ਕਿਉਂਕਿ ਜਦੋਂ ਅਸੀਂ ਸ਼ਬਦ ਨਾਲ ਜੁੜਨਾ ਹੈ, ਸਾਨੂੰ ਗੁਰੂ ਜੀ ਤਰੀਕਾ ਸਿਖਾਉਂਦੇ ਆ। ਹੁਣ ਧਿਆਨ ਦੇਣਾ, ਗੁਰੂ ਸਾਹਿਬ ਬਣ ਕਹਿਣ ਲੱਗੇ, ਕਹਿੰਦੇ ਵੈਦਾਂ ਸੰਦਾਂ ਸੰਗ ਇਕੱਠਾ ਹੋਇਆ, ਵੈਦਾਂ ਸੰਦਾਂ ਸੰਗ ਇਕੱਠਾ ਹੋਇਆ। ਹੁਣ ਇੱਥੇ ਵੈਦ ਅੱਖਰ ਉਹਨਾਂ ਵੈਦਾਂ ਲਈ, ਉਹਨਾਂ ਡਾਕਟਰਾਂ ਲਈ ਨਹੀਂ ਵਰਤਿਆ। ਬੇਸ਼ੱਕ ਆਪਾਂ ਕਹਾਂਗੇ ਅੱਜ ਕਰੋਨਾ ਵਾਇਰਸ ਦਾ ਬੜਾ ਜ਼ੋਰ ਹੈ, ਅੱਜ ਮਹਾਂਮਾਰੀ ਫੈਲੀ ਹੋਈ ਹੈ, ਅਤੇ ਡਾਕਟਰ ਇਕੱਠੇ ਹੋ ਕੇ ਸਲਾਹ ਕਰਦੇ ਪਏ, ਠੀਕ ਹੈ, ਵੀ ਕੀ ਇਲਾਜ ਕੀਤਾ ਜਾ ਸਕਦਾ ਹੈ, ਕੀ ਕਿਹੜੀ ਦਵਾਈ ਦਿੱਤੀ ਜਾਵੇ ਤਾਂ ਕਿ ਕਿਸੇ ਦਾ ਕੋਈ ਫਾਇਦਾ ਹੋ ਸਕੇ, ਕਿਸੇ ਦਾ ਇਲਾਜ ਹੋ ਸਕੇ, ਬੜਾ ਕੁਛ ਚੱਲਦਾ ਪਿਆ। ਪਰ ਇੱਥੇ ਗੁਰੂ ਸਾਹਿਬ ਬਣ ਕਹਿਣ ਲੱਗੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਗੱਲ ਸੁਣੋ, ਜੇ ਇਹ ਡਾਕਟਰ ਇਕੱਠੇ ਹੋ ਕੇ ਕੋਈ ਸਲਾਹ ਕਰਕੇ ਕੋਈ ਦਵਾਈ ਪਾਸ ਕਰਦੇ ਆ ਵੀ ਆਹ ਦਵਾਈ ਜਿਹੜੀ ਆ ਉਹ ਚੰਗੀ ਹੈ, ਦਿੱਤੀ ਜਾਵੇ ਤਾਂ ਕੋਈ ਫਰਕ ਪੈ ਸਕਦਾ? ਕਹਿੰਦਾ ਭੁਲੇਖੇ 'ਚ ਨਾ ਪੈ ਜਿਓ, ਇਹ ਕੰਮ ਅਸੀਂ ਵੀ ਕੀਤਾ। ਪਾਛਾ ਤੁਸੀਂ ਕੀਤਾ? ਕਹਿੰਦੇ ਹਾਂ। ਉਹਨਾਂ ਲਿਖਿਆ ਵੈਦਾਂ ਸੰਦਾਂ ਸੰਗ, ਇੱਥੇ ਵੈਦ ਸੰਤਾਂ ਨੂੰ ਕਿਹਾ, ਉਹਨਾਂ ਪਹੁੰਚੀਆਂ ਆਤਮਾ ਨੂੰ ਕਿਹਾ ਜਿਨ੍ਹਾਂ ਨੇ ਪਰਮਾਤਮਾ ਤੱਕ ਪਹੁੰਚ ਕੀਤਾ ਆ। ਵੈਦਾਂ ਸੰਦਾਂ, ਸੰਦਾਂ ਦਾ ਪੈਂਦਾ ਦਾ, ਸੰਗ ਦਾ ਭਾਵ ਸੰਗ੍ਰਹਿ, ਇਕੱਠਾ ਹੋਇਆ। ਗੁਰੂ ਸਾਹਿਬ ਨੂੰ ਕਹਿਣ ਲੱਗੇ, ਕਹਿੰਦੇ ਵੀ ਮਾਰ ਲਓ ਝਾਤੀ, ਆ ਪੜ੍ਹ ਲਓ ਗੁਰੂ ਗ੍ਰੰਥ ਸਾਹਿਬ ਜੀ ਨੂੰ। ਇਹ ਉਹਨਾਂ ਸੰਤਾਂ ਮਹਾਂਪੁਰਖਾਂ ਅਤੇ ਗੁਰੂਆਂ ਦਾ ਜਿਨ੍ਹਾਂ ਨੇ ਪਰਮਾਤਮਾ ਤੱਕ ਇਸ ਦਵਾਈ ਨੂੰ ਖਾ ਕੇ ਪਹੁੰਚ ਕੀਤੀ, ਉਹਨਾਂ ਦਾ ਇਕੱਠ ਹੋਇਆ ਜੇ। ਸੰਤਾਂ ਵੈਦਾਂ ਸੰਦਾਂ ਸੰਗ ਇਕੱਠਾ ਹੋਇਆ। ਕਹਿਣ ਲੱਗੇ ਵੀ ਇਹ ਇਕੱਠਾ ਕੀਤਾ ਗਿਆ, ਅਸੀਂ ਵੀ ਇਕੱਠੇ ਹੋ ਕੇ ਇੱਕ ਮੀਟਿੰਗ ਕੀਤੀ ਹੈ। ਤਾਂ ਹੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰਬਾਣੀ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਹਰ ਧਰਮ ਹਰ ਜਾਤ ਪਾਤ ਦਾ ਭਗਤ ਨੂੰ
ਰੱਖਿਆ ਹੈ ਸਾਨੂੰ ਸਮਝਾਉਣ ਲਈ ਕਿ ਦੇਖੋ ਇਹ ਜਗਤ ਗੁਰੂ ਤਾਂ ਹੀ ਹੈ, ਇਹਦੇ ਅੰਦਰ ਇਹ ਨਹੀਂ ਵਿਤਕਰਾ ਨਹੀਂ ਹੈ, ਇਹ ਫਲਾਣੇ ਧਰਮ ਦੀ ਗੱਲ ਕੀਤੀ ਗਈ ਹੈ, ਫਲਾਣੇ ਦੀ ਕੀਤੀ ਗਈ ਹੈ। ਇੱਥੇ ਤਾਂ ਗੁਰੂ ਸਾਹਿਬਾਨ ਨੇ ਐਸੀ ਪਰੰਪਰਾ ਚਲਾ ਦਿੱਤੀ ਕਿ ਜਦੋਂ ਡਾਕਟਰ ਇਕੱਠੇ ਹੁੰਦੇ ਆ, ਉਹ ਕਿਸੇ ਧਰਮ ਜਾਂ ਕਿਸੇ ਮਜ਼ਹਬ ਦੇ ਨਹੀਂ, ਸਾਰੇ ਇਕੱਠੇ ਹੋ ਕੇ ਸਲਾਹ ਕਰਦੇ ਵੀ ਕਿਹੜੀ ਦਵਾਈ ਵਰਤੀ ਜਾਵੇ। ਕਹਿੰਦੇ ਉਹੀ ਤਰੀਕਾ ਅਸੀਂ ਕੀਤਾ ਹੈ, ਅਸੀਂ ਕਿਸੇ ਮਜ਼ਹਬ ਕਿਸੇ ਧਰਮ ਦੀ ਗੱਲ ਨਹੀਂ ਕੀਤੀ, ਅਸੀਂ ਸਾਰਿਆਂ ਨੂੰ ਇਕੱਠਿਆਂ ਕਰਕੇ, ਠੀਕ ਹੈ, ਅਤੇ ਇੱਕ ਮੀਟਿੰਗ ਬੁਲਾਈ ਹੈ, ਧਿਆਨ ਦਿਓ, ਇੱਕ ਮੀਟਿੰਗ ਬੁਲਾਈ ਹੈ। ਉਸ ਮੀਟਿੰਗ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ, ਪਾਤਸ਼ਾਹ ਮਤਾ ਪਾਸ ਕੀਤਾ ਗਿਆ। ਕਹਿੰਦੇ ਹਾਂ, ਕੀ ਮਤਾ ਪਾਸ ਕੀਤਾ ਗਿਆ? ਇੱਕ ਦਵਾਈ ਬਣਾਈ, ਡਾਕਟਰ ਇਕੱਠੇ ਹੋਏ ਅਤੇ ਸਾਰਿਆਂ ਡਾਕਟਰਾਂ ਨੇ ਸਲਾਹ ਹੋ ਕੇ ਕਿਹਾ, ਇੱਕ ਸਲਾਹ ਬਣ ਗਈ, ਇੱਕ ਸਲਾਹ ਕੀ ਵੀ ਇਹ ਦਵਾਈ ਸਹੀ ਹੈ। ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਵੀ ਦਵਾਈ ਸਹੀ ਹੈ। ਅਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਲਿਖਣ ਲੱਗੇ, ਪੜ੍ਹ ਲਓ ਉਹ ਕੀ ਲਿਖਦੇ ਆ। ਕਹਿੰਦੇ ਔਖਦ ਆਏ ਰਾਸ ਵਿੱਚ ਆਪ ਖਲੋਇਆ, ਔਖਦ ਆਏ ਰਾਸ। ਕਹਿੰਦੇ ਸਾਰਿਆਂ ਸੰਤਾਂ ਮਹਾਂਪੁਰਖਾਂ ਨੇ, ਗੁਰੂਆਂ ਨੇ ਇਕੱਠੇ ਹੋ ਕੇ, ਭਗਤਾਂ ਨੇ, ਪੀਰਾਂ ਨੇ ਇਕੱਠੇ ਹੋ ਕੇ, ਅਤੇ ਭਾਈ ਜਦੋਂ ਇੱਕ ਮਤਾ ਪਾਸ ਕੀਤਾ ਕਿ ਔਖਦ ਆਏ ਰਾਸ, ਵੀ ਇਹ ਜਿਹੜੀ ਦਵਾਈ ਆ ਵਾਕਈ ਕਾਰਗਰ ਆ। ਕਹਿੰਦਾ ਆਪਾਂ ਸਾਰਿਆਂ ਨੇ ਗੱਲ ਕਹੀ ਵੀ ਕਲਯੁੱਗ ਦੇ ਅੰਦਰ ਇਸ ਆਤਮਿਕ ਰੋਗ ਨੂੰ ਦੂਰ ਕਰਨ ਲਈ ਕੇਵਲ ਤਾਂ ਕੇਵਲ ਨਾਮ ਹੀ ਕਾਰਗਰ ਹੈ, ਸ਼ਬਦ ਹੀ ਕਾਰਗਰ ਹੈ, ਹੋਰ ਕੋਈ ਨਹੀਂ ਹੈ। ਤਾਂ ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਹੈ, ਕੱਲ ਕੇਵਲ ਨਾਮਾਧਾਰ, ਜੇ ਕੇਵਲ ਤਾਂ ਕੇਵਲ ਨਾਮ ਦਾ ਆਸਰਾ ਹੈ, ਨਾਮ ਦਾ ਆਸਰਾ ਹੈ। ਅਤੇ ਗੁਰੂ ਸਾਹਿਬ ਨੂੰ ਦੱਸਣ ਲੱਗੇ, ਕਹਿਣ ਲੱਗੇ ਜੋ ਡਾਕਟਰਾਂ ਨੇ ਇਕੱਠੇ ਹੋ ਕੇ ਦਵਾਈ ਦੱਸੀ, ਫਿਰ ਡਾਕਟਰਾਂ ਨੇ ਕਿਹਾ ਆਪ ਜੀ ਦੇਖਦੇ ਪਏ ਹੋ, ਰੋਜ਼ ਸੁਣਦੇ ਹੋ ਵੀ ਗਰਮ ਪਾਣੀ ਪੀਣਾ ਚਾਹੀਦਾ, ਗਰਮ ਪਾਣੀ ਪੀਣਾ ਚਾਹੀਦਾ। ਹਰ ਡਾਕਟਰ ਕਹਿ ਰਿਹਾ, ਹਰ ਥਾਂ 'ਤੇ ਕੋਈ ਵੈਦ ਕਹਿ ਰਿਹਾ, ਟੀਵੀਆਂ 'ਤੇ ਆ ਰਿਹਾ ਵੀ ਗਰਮ ਪਾਣੀ ਪੀਣ ਦੇ ਨਾਲ ਕੀ ਹੁੰਦਾ ਹੈ, ਇਹ ਤੁਹਾਡੇ ਉੱਤੇ ਜਿਹੜਾ ਕਰੋਨਾ ਵਾਇਰਸ ਹੈ ਇਹ ਇਫੈਕਟ ਨਹੀਂ ਕਰਦਾ। ਗੁਰੂ ਪਿਆਰੀ ਸਾਹਿਬ ਸੰਗਤ ਜੀਓ, ਗੁਰੂ ਸਾਹਿਬ ਨੇ ਕਹਿਣ ਲੱਗੇ ਸਾਸ ਸਾਸ ਸਿਮਰੋ ਗੋਬਿੰਦ। ਕਹਿੰਦੇ 24 ਘੰਟੇ ਸਿਮਰਨ ਕਰਦਾ ਰਹਿ। ਸਿਮਰਨ ਕਰਨ ਦੇ ਨਾਲ ਕੀ ਹੁੰਦਾ ਹੈ, ਤੁਹਾਡੇ ਅੰਦਰ ਬ੍ਰਹਮ ਅਗਨ ਪੈਦਾ ਹੁੰਦੀ ਹੈ, ਬ੍ਰਹਮ ਅਗਨ ਪੈਦਾ ਹੁੰਦੀ ਹੈ। ਜਿਹੜੇ ਸਿਮਰਨ ਅਭਿਆਸੀ ਨੇ ਉਹਨਾਂ ਲੋਕਾਂ ਨੂੰ ਇਹਦੇ ਬਾਰੇ ਪਤਾ ਹੈ ਕਿ ਜਦੋਂ ਅਸੀਂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਸਿਮਰਨ ਕਰਦਿਆਂ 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 ਸਾਡੇ ਅੰਦਰ ਐਸੀ ਬਿਰਤੀ ਬਣਦੀ ਹੈ ਕਿ ਸਾਡੇ ਸਰੀਰ ਦੇ ਅੰਦਰ ਹੀਟ ਪ੍ਰੋਡਿਊਸ ਹੁੰਦੀ ਹੈ, ਸਾਡਾ ਸਿਰ ਭਾਰਾ ਹੋ ਜਾਂਦਾ ਹੈ, ਐਂ ਲੱਗਦਾ ਜਿਵੇਂ ਸਿਰ 'ਚੋਂ ਸੇਕਾ ਨਿਕਲਦਾ ਹੈ। ਕਦੀ ਵੇਖਿਓ ਜਰਾ ਸਿਮਰਨ ਦਾ ਤਰੀਕਾ, ਸਿਮਰਨ ਅਭਿਆਸ ਕਰਦਿਆਂ ਕਰਦਿਆਂ ਚੀਜ਼ਾਂ ਸਾਡੇ ਨਾਲ ਹੁੰਦੀਆਂ। ਅਤੇ ਗੁਰੂ ਸਾਹਿਬ ਨੇ ਕਹਿਣ ਲੱਗੇ ਭਾਈ ਜਿਵੇਂ ਗਰਮ ਪਾਣੀ ਪੀਣ ਦੇ ਨਾਲ ਅੰਦਰ ਦੇ ਜਰਮ ਮਰਦੇ, ਇਹ ਕਰੋਨਾ ਵਾਇਰਸ ਦਾ ਕੋਈ ਇਫੈਕਟ ਨਹੀਂ ਹੁੰਦਾ। ਗੁਰੂ ਸਾਹਿਬ ਨੇ ਕਹਿਣ ਲੱਗੇ, ਕਹਿੰਦੇ ਇੱਦਾਂ ਹੀ ਨਾਮ ਸਿਮਰਨ ਕਰਦਾ ਰਹੇ ਇਹ ਤੇਰੇ ਅੰਦਰ ਹੀਟ ਪ੍ਰੋਡਿਊਸ ਕਰਦੇ ਆ, ਤੈਨੂੰ ਕੋਈ ਰੋਗ ਨਹੀਂ ਲੱਗਦਾ। ਤਾਂ ਗੁਰੂ ਸਾਹਿਬਾਂ ਨੇ ਕਿਹਾ ਸਰਬ ਰੋਗ ਕਾ ਔਖਦ ਨਾਮ, ਦਾ ਸਾਰਿਆਂ ਰੋਗਾਂ ਦਾ ਦਾਰੂ ਹੈ ਨਾਮ। ਜਿਵੇਂ ਆਪਣੇ ਅੰਦਰ ਵਾਹਿਗੁਰੂ ਕਰਦਾ ਰਹੇਗਾ, ਠੀਕ ਹੈ, ਵਾਹਿਗੁਰੂ ਜਿਵੇਂ ਕਰੇਗਾ ਤੇਰੇ ਅੰਦਰ ਹੀਟ ਪ੍ਰੋਡਿਊਸ ਹੋਏਗੀ। ਕੈਸੀ ਹੀਟ ਪ੍ਰੋਡਿਊਸ ਹੋਏਗੀ, ਧਿਆਨ ਦੇਣਾ, ਗਰਮ ਪਾਣੀ ਪੀਣ ਦੇ ਨਾਲ ਕੀ ਹੋ ਰਿਹਾ, ਉਹਨਾਂ ਜਰਮਾਂ ਦੇ ਨਾਲ ਲੜਨ ਦੀ ਤਾਕਤ ਪੈਦਾ ਹੋ ਰਹੀ ਹੈ, ਅਤੇ ਸਿਮਰਨ ਕਰਨ ਦੇ ਨਾਲ ਜਿਹੜਾ ਰੋਗ ਹੈ ਉਹ ਤੁਹਾਡੇ ਲਾਗੇ ਲੱਗਣਾ ਹੀ ਨਹੀਂ। ਸਿਰਫ ਸਾਨੂੰ ਭੁਲੇਖਾ ਪੈ ਗਿਆ, ਅਸੀਂ ਐਵੇਂ ਡਰੀ ਜਾਂਦੇ ਹਾਂ। ਆਪਣੇ ਘਰਾਂ 'ਚ ਰਹੋ, ਆਪਣੇ ਘਰਾਂ 'ਚ ਲੋਕਡਾਊਨ ਰਹੋ। ਉਹ ਗੁਰੂ ਨੂੰ ਪਿਆਰੀ ਸਾਸ ਜੀ ਸਰੀਰ ਨੂੰ ਤਾਂ ਲੋਕਡਾਊਨ ਕਰ ਲਿਆ, ਸਰੀਰ ਤਾਂ ਘਰਾਂ ਵਿੱਚ ਬਹਿ ਗਿਆ, ਪਰ ਮਨ ਫਿਰ ਨਹੀਂ ਬੈਠਾ। ਅਕਾਲ ਪੁਰਖ ਕਹਿਣ ਲੱਗੇ ਭਾਈ ਦੇਖ, ਇਹ ਵਿਚਾਰ ਵਾਲੀ ਗੱਲ ਹੈ, ਅੱਜ ਐਸੀ ਮੁਸੀਬਤ ਆਈ ਕਿ ਸਭ ਲੋਕਾਂ ਨੇ ਲੋਕਡਾਊਨ ਕਰ ਲਿਆ। ਕਹਿੰਦੇ ਸਰੀਰ ਦਾ ਲੋਕਡਾਊਨ ਤਾਂ ਕਰ ਲਿਆ ਵੀ ਆਪਾਂ ਲੋਕਾਂ ਦੇ ਸੰਪਰਕ 'ਚੋਂ ਹਟ ਜਾਵਾਂਗੇ, ਸ਼ਾਇਦ ਬਿਮਾਰੀ ਤੋਂ ਬਚ ਜਾਵਾਂਗੇ। ਕਹਿੰਦੇ ਮਨ ਤਾਂ ਫਿਰ ਸੰਸਾਰ ਦੇ ਸੰਪਰਕ 'ਚ ਆ, ਮਨ ਫਿਰ ਵੀ ਸੰਸਾਰ ਦੇ ਸੰਪਰਕ ਆ। ਆਪਾਂ ਘਰ ਬੈਠੇ ਹਾਂ, ਮਨ ਵਿੱਚ ਵਿਚਾਰ ਉਹੀ ਚੱਲਣ ਰਹੇ ਆ, ਮਨ ਬਿਰਤੀ ਸਾਡੀ ਉੱਦਾਂ ਦੀ। ਕਹਿੰਦੇ ਨਹੀਂ ਪਿਆਰਿਆ, ਇਹ ਤੈਨੂੰ ਸਿੱਖਿਆ ਦਿੱਤੀ ਗਈ ਹੈ, ਇੱਕ ਐਸੀ ਮਹਾਂਮਾਰੀ, ਸਿਰਫ ਇੱਕ ਮਹਾਂਮਾਰੀ, ਇੱਕ ਬਿਮਾਰੀ ਹੈ ਜਿਹਦੇ ਅੰਦਰ ਤੂੰ ਲੋਕਡਾਊਨ ਹੋ ਗਿਆ, ਅਤੇ ਕਦੀ ਝਾਤੀ ਮਾਰ ਕੇ ਦੇਖ, ਤਿੰਨ ਤਾਂ ਲੱਖਾਂ ਰੋਗ ਲੱਗੇ ਆ, ਲੱਖਾਂ ਰੋਗ ਲੱਗੇ ਆ। ਕਹਿੰਦੇ ਆਪਣੀ ਮਨ ਬਿਰਤੀ ਨੂੰ ਲੋਕਡਾਊਨ ਕਰਨ,
ਆਪਣੀ ਸੁਰਤ ਨੂੰ ਲੋਕਡਾਊਨ ਕਰ, ਸੁਰਤ ਨੂੰ ਬਿਠਾ ਘਰ ਵਿੱਚ, ਅਤੇ ਬਿਠਾ ਕੇ ਕੀ ਕਰ, ਸਰੀਰ ਗਰਮ ਪਾਣੀ ਪੀਂਦਾ ਹੈ, ਉਹ ਤੂੰ ਨਾਮ ਸਿਮਰਨ ਕਰ, ਨਾਮ ਸਿਮਰਨ ਕਰ। ਜਿਵੇਂ ਜਿਵੇਂ ਨਾਮ ਸਿਮਰਨ ਕਰੇਗਾ, ਤਿਵੇਂ ਤਿਵੇਂ ਅੰਦਰ ਦੇ ਤੇਰੇ ਜਿਹੜੇ ਜਨਮ ਨੇ ਮਰਦੇ ਜਾਣਗੇ। ਕਿਹੜੇ ਜਨਮ? ਧਿਆਨ ਦੇਣਾ, ਗੁਰੂ ਪਿਆਰੀ ਸਾਹਿਬ ਸੰਗਤ ਜੀਓ, ਇਸ ਮਨ ਨੂੰ ਜਨਮਾਂ ਜਨਮਾਂ ਦੇ ਰੋਗ ਲੱਗੇ ਆ, ਠੀਕ ਹੈ। ਸੋ ਵਿਚਾਰ ਕਰਨ ਵਾਲੀ ਗੱਲ ਹੈ ਕਿ ਅਸੀਂ ਆਪਣੇ ਆਪ ਨੂੰ ਸੇਫ ਕਰਨਾ ਹੈ, ਬਚਾਉਣਾ ਹੈ, ਅਤੇ ਨਾਮ ਤੋਂ ਵੱਡੀ ਤਾਕਤ, ਨਾਮ ਤੋਂ ਵੱਡੀ ਕੋਈ ਦਵਾਈ ਨਹੀਂ ਹੈ। ਸਭ ਤੋਂ ਉੱਤਮ ਦਵਾਈ ਜਿਹੜੀ ਹੈ ਨਾਮ ਹੈ, ਸਿਮਰਨ ਹੈ। ਘਰਾਂ ਵਿੱਚ ਬੈਠੋ, ਔਰ ਘਰਾਂ ਵਿੱਚ ਬਹਿ ਕੇ ਸਰੀਰ ਘਰ ਵਿੱਚ ਬੈਠਾ, ਮਨ ਵੀ ਆਪਣੇ ਘਰ ਵਿੱਚ ਜਾਵੇ, ਠੀਕ ਹੈ। ਕਿਉਂਕਿ ਗੁਰੂ ਜੀ ਨੇ ਲਿਖਿਆ, ਥਿਰ ਘਰ ਬੈਸੋ, ਹਰਜਨ ਪਿਆਰੇ ਕਹਿੰਦੇ ਆਪਣੇ ਘਰ ਵਿੱਚ ਬਹਿ, ਹਰੀ ਦੇ ਪਿਆਰੇ ਆਪਣੇ ਘਰ ਵਿੱਚ ਬਹਿ। ਜਿੰਨੇ ਚਿਰ ਬੈਠੇਗਾ ਨਹੀਂ, ਉਹਨਾਂ ਚਿਰ ਤੈਨੂੰ ਮਿਲਣਾ ਕੀ ਆ, ਠੀਕ ਹੈ। ਦੇਖੋ ਨਾ, ਆਪਾਂ ਗੁਰਬਾਣੀ 'ਚੋਂ ਪੜ੍ਹਦੇ ਹਾਂ, ਸਭ ਕੁਛ ਘਰ ਮੈਂ ਬਾਹਰ ਰਾਹੀਂ, ਬਾਹਰ ਢੋਲੇ ਸੋ ਪਰਮ ਭੁਲਾਹੀ। ਕਹਿੰਦਾ ਸਭ ਕੁਝ ਤੇਰੇ ਘਰ ਦੇ ਅੰਦਰ ਹੀ ਹੈ। ਹੁਣ ਦੇਖਣ ਵਾਲੀ ਗੱਲ ਹੈ, ਹਰ ਇਨਸਾਨ ਆਪਣੇ ਘਰ ਦੇ ਵਿੱਚ ਲੋਕਡਾਊਨ ਹੈ, ਪਰ ਦੇਖਿਓ ਜਦੋਂ ਕਿਸੇ ਨੂੰ ਮਿਲੀਦਾ ਹੈ ਤਾਂ ਸੁਣਨ ਨੂੰ ਮਿਲਦਾ ਹੈ। ਕਹਿੰਦਾ ਜੀ ਮੈਂ ਖੁਰਾਕ ਘਟਾ ਦਿੱਤੀ ਹੈ। ਪੁੱਛਿਆ ਜੀ ਕਿਉਂ ਘਟਾ ਦਿੱਤੀ ਹੈ, ਮੋਟੇ ਹੋ ਜਾਣਾ ਕੋਈ? ਅਤੇ ਅੱਗੋਂ ਬੜੇ ਪਿਆਰ ਨਾਲ ਕਹਿੰਦਾ ਨਹੀਂ, ਮੋਟੇ ਦੀ ਗੱਲ ਨਹੀਂ ਹੈ, ਮੈਂ ਖੁਰਾਕ ਘਟਾਤੀ ਹੈ। ਪਤਾ ਨਹੀਂ ਲੋਕਡਾਊਨ ਕਿੰਨੇ ਦਿਨ ਰਹਿਣਾ, ਥੋੜ੍ਹਾ ਰਾਸ਼ਨ ਜਿੰਨਾ ਕੋਲ ਹੈਗਾ ਉਹਨੂੰ ਖਾਣਾ ਹੈ, ਜ਼ਿਆਦਾ ਸਮੇਂ ਤਾਂ ਤੱਕ ਵਰਤਣਾ ਹੈ, ਠੀਕ ਹੈ, ਭੁੱਖ ਬਰਕਰਾਰ ਰੱਖਣੀ ਹੈ, ਘੱਟ ਖਾਵਾਂਗੇ। ਉਹ ਗੁਰੂ ਰੂਪ ਪਿਆਰੀ ਸਾਹਿਬ ਸੰਗਤ ਜੀ, ਉਹ ਧਿਆਨ ਦੇਣ ਵਾਲੀ ਗੱਲ ਆ ਕਿ ਜੇ ਤੁਹਾਡੇ ਕੋਲ ਇਸ ਵੇਲੇ ਸੰਸਾਰੀ ਪਦਾਰਥਾਂ ਦਾ ਘੱਟ ਹੋਣਾ ਹੈਗਾ ਅਤੇ ਤੁਸੀਂ ਆਪਣੀ ਖੁਰਾਕ ਘਟਾ ਦਿੱਤੀ, ਉਹ ਗੁਰੂ ਰੂਪ ਪਿਆਰੀ ਸਾਹਿਬ ਸੰਗਤ ਜੀ, ਉਹ ਕਿਤੇ ਮਨ ਬਿਰਤੀ 'ਤੇ ਸੋਚ ਕੇ ਦੇਖੋ ਕਿ ਇਸ ਵੇਲੇ ਘਰ ਵਿੱਚ ਬੱਧੇ ਹੋ, ਅਤੇ ਜਿਹੜੇ ਮਨ ਨੂੰ ਪਦਾਰਥ ਚਾਹੀਦੇ ਸੀ ਉਹਨਾਂ ਦੀ ਵੀ ਘਾਟ ਅੰਦਰ ਮਹਿਸੂਸ ਕਰੋ, ਤਾਂ ਕਿ ਮਨ ਵੀ ਘਰ ਵਿੱਚ ਟਿਕ ਕੇ ਘੱਟ ਖਾਵੇ। ਕਹਿੰਦਾ ਭਾਵ ਘੱਟ ਸੰਸਾਰ ਦੀ ਭਟਕਣਾ ਵੱਲ ਜਾਵੇ, ਨਾਮ ਸਿਮਰਨ ਕਰ ਲਵੇ, ਨਾਮ ਸਿਮਰਨ ਕਰ ਲਵੇ। ਤਾਂ ਫਿਰ ਗੁਰੂ ਸਾਹਿਬ ਨੂੰ ਕਹਿਣ ਲੱਗੇ, ਕਹਿੰਦੇ ਵੀ ਇਹ ਜਿਹੜੇ ਸਾਰੇ ਵੈਦ ਇਕੱਠੇ ਹੋਏ, ਕਹਿੰਦਾ ਭਾਵ ਸੰਤ ਇਕੱਠੇ ਹੋਏ, ਗੁਰੂ ਜੀ ਇਕੱਠੇ ਹੋਏ, ਇਹਨਾਂ ਨੇ ਮਤਾ ਪਕਾਇਆ। ਕੀ ਪਕਾਇਆ ਹੈ? ਕਿ ਔਖਦ ਆਏ ਰਾਸ, ਕਹਿੰਦੇ ਜਿਹੜੀ ਦਵਾਈ ਹੈ ਇਹ ਜ਼ਿਆਦਾ ਤੋਂ ਜ਼ਿਆਦਾ ਕਾਰਗਰ ਹੋ ਜਾਵੇ, ਇਫੈਕਟਡ ਹੋ ਜਾਵੇ। ਕਹਿੰਦੇ ਕਦੀ ਝਾਤੀ ਮਾਰਿਓ ਜੇ, ਵਿੱਚ ਆਪ ਖਲੋਇਆ। ਕਹਿੰਦੇ ਜਿਹੜੀ ਨਾਮ ਦੀ ਦਵਾਈ ਆ, ਇਹਦੇ ਉੱਤੇ ਪਰਮਾਤਮਾ ਦੀ ਖੁਦ ਦੀ ਬਖਸ਼ਿਸ਼ ਆ, ਉਹਦੀ ਕਿਰਪਾ ਆ, ਠੀਕ ਹੈ। ਹੁਣ ਤੁਸੀਂ ਲਾਓ ਸਾਹਿਬ ਕਿ ਦਵਾਈ ਖਾਈਏ ਤਾਂ ਇੱਕ ਬਿਮਾਰੀ ਤੋਂ ਆਰਾਮ ਮਿਲਦਾ, ਪਰ ਇੱਥੇ ਗੁਰੂ ਸਾਹਿਬ ਨੇ ਕਹਿੰਦੇ ਨਾਮ ਦੀ ਦਵਾਈ ਖਾ, ਸਾਰਿਆਂ ਰੋਗਾਂ ਤੋਂ ਆਰਾਮ ਮਿਲਣਾ। ਹਰ ਇੱਕ ਚੀਜ਼ ਦਾ ਸਾਨੂੰ ਸਲਿਊਸ਼ਨ ਗੁਰੂ ਗ੍ਰੰਥ ਸਾਹਿਬ ਵਿੱਚੋਂ ਮਿਲ ਸਕਦਾ ਹੈ, ਪਰ ਮਿਲ ਤਾਂ ਸਕਦਾ ਹੈ ਜੇ ਗੁਰਬਾਣੀ ਨੂੰ ਪੜ੍ਹਨ ਲੱਗਿਆਂ ਅਸੀਂ ਗੁਰੂ ਦੇ ਹੋ ਜਾਈਏ, ਗੁਰੂ ਚਰਨਾਂ ਵਿੱਚ ਟਿਕ ਜਾਈਏ। ਅਸੀਂ ਕੀ ਕਰਦੇ ਹਾਂ, ਅਸੀਂ ਪੜ੍ਹਨ ਗੁਰਬਾਣੀ ਡਏ ਹੁੰਦੇ ਹਾਂ, ਪਰ ਸਾਡੀ ਸੁਰਤ ਇੱਥੇ ਨਹੀਂ ਹੁੰਦੀ। ਸੁਰਤ ਸਾਡੀ ਕੋਈ ਵੀ ਜਗ੍ਹਾ ਨਹੀਂ ਛੱਡਦੀ ਜਿੱਥੇ ਜਾ ਕੇ ਨਹੀਂ ਆਉਂਦੀ, ਸਭ ਥਾਵਾਂ 'ਤੇ ਜਾ ਕੇ ਆਉਂਦੀ ਹੈ, ਹਰ ਕਿਸੇ ਨਾਲ ਸੰਪਰਕ ਕਰਨਾ ਚਾਹੁੰਦੀ ਹੈ। ਦੇਖਿਓ, ਧਿਆਨ ਕਰਿਓ, ਅੱਜ ਹਰ ਇਨਸਾਨ ਘਰ ਵਿੱਚ ਲੋਕ ਹੈ, ਬੈਠਾ ਹੈ। ਹੁਣ ਉਹ ਕੋਈ ਵੀ ਇਨਸਾਨ ਕਿਸੇ ਦੀ ਗੱਡੀ ਨਹੀਂ ਵੇਖਦਾ ਪਿਆ, ਕਿਸੇ ਦੇ ਘਰ ਦੀ ਜਾਇਦਾਦ ਨਹੀਂ ਵੇਖਦਾ ਪਿਆ, ਪਰ ਇੱਕੋ ਚੀਜ਼ ਦੇਖਦਾ ਪਿਆ ਵੀ ਬਚਾਅ ਹੋ ਜਾਏ, ਬਚਾਅ ਹੋ ਜਾਏ। ਨਾ ਕਿਸੇ ਦੀ ਅਮੀਰੀ ਦਿਖਦੀ ਪਈ ਹੈ, ਨਾ ਕਿਸੇ ਦੀ ਗਰੀਬੀ ਦਿਖਦੀ ਪਈ ਹੈ, ਸਿਰਫ ਬਚਾਅ ਦਿਖਦਾ ਪਿਆ। ਅਤੇ ਗੁਰੂ ਸਾਹਿਬਾਨ ਕਹਿੰਦੇ, ਕਹਿੰਦੇ ਭਾਈ ਜੇ ਇੱਦਾਂ ਦੀ ਬਿਰਤੀ ਤੂੰ ਪਹਿਲਾਂ ਹੀ ਬਣਾ ਕੇ ਰੱਖੇ ਤਾਂ ਇਹੋ ਜਿਹੀਆਂ ਮੁਸੀਬਤਾਂ ਆਉਣੀਆਂ ਹੀ ਨਹੀਂ, ਕਿ ਤੂੰ ਆਪਣੇ ਬਚਾਅ ਲਈ ਕੁਛ ਕਰੇ, ਠੀਕ ਆ। ਕਿਹੜੇ ਬਚਾਅ ਲਈ? ਵੀ ਜੰਮਣ ਮਰਨ ਦਾ ਜਿਹੜਾ ਦੁੱਖ ਲੱਗਾ ਮੈਨੂੰ, ਇਹਦੇ ਬਚਾਅ ਲਈ ਮੈਂ ਕੁਛ ਕਰਾਂ, ਅਤੇ ਤੈਨੂੰ ਕਿਸੇ ਦਾ ਕੁਝ ਦਿਸਣਾ ਹੀ ਨਹੀਂ, ਤੈਨੂੰ ਦਿਸਦਾ ਹੀ ਤਾਂ ਆ ਕਿਉਂਕਿ ਤੇਰਾ ਇਸ ਪਾਸੇ ਧਿਆਨ ਨਹੀਂ ਜਾਂਦਾ। ਫਿਰ ਗੁਰੂ ਸਾਹਿਬ ਨੂੰ ਕਹਿੰਦੇ, ਕਹਿੰਦੇ ਵੀ ਧਿਆਨ ਦੇਣ ਵਾਲੀ ਗੱਲ, ਜੇ ਉਹਨਾਂ ਸੰਤਾਂ ਮਹਾਂਪੁਰਖਾਂ ਨੇ, ਗੁਰੂਆਂ ਨੇ ਇਕੱਠੇ ਹੋ ਕੇ ਜੋ ਜੋ ਉਹਨਾਂ ਕਰਮ ਸੁਕਰਮ ਹੋਏ ਪਸਰਿਆ, ਧਿਆਨ ਦੇਣਾ, ਜੋ ਜੋ ਉਹਨਾਂ ਕਰਮ ਸੁਕਰਮ ਹੋਏ ਪਸਰਿਆ, ਕਹਿੰਦੇ ਉਹਨਾਂ ਨੇ, ਸੰਤਾਂ ਨੇ, ਉਹਨਾਂ ਮਹਾਂਪੁਰਖਾਂ ਨੇ, ਉਹਨਾਂ ਗੁਰੂ ਜੀ ਨੇ ਜਿਹੜੀ ਜਿਹੜੀ ਵੀ ਕਮਾਈ ਕੀਤੀ ਹੈ, ਜੋ ਜੋ ਉਹਨਾਂ ਕਰਮ ਜਿਹੜੀ ਉਹਨਾਂ ਨੇ ਕਮਾਈ ਕੀਤੀ ਹੈ, ਕਹਿੰਦੇ ਜਿਹੜੀ ਜਿਹੜੀ ਉਹਨਾਂ ਨੇ ਕਮਾਈ ਕੀਤੀ ਹੈ, ਕਮਾਈ ਕਰਕੇ ਉਸ ਪਰਮਾਤਮਾ ਤੱਕ ਪਹੁੰਚ ਕੀਤੀ ਹੈ,
ਸੁਕਰਮ ਹੋਏ ਪਸਰਿਆ। ਸੁਕਰਮ ਕਿਹਨੂੰ ਕਹਿੰਦੇ ਆ? ਚੰਗੇ ਗੁਣ ਹੋਏ ਪਸਰਿਆ ਦਾ ਮਤਲਬ ਕੀ ਹੈ? ਪਸਾਰਾ। ਕਹਿਣ ਲੱਗੇ ਉਹਨਾਂ ਨੇ, ਆਹ ਜਿਹੜੀ ਆਪਾਂ ਗੁਰਬਾਣੀ ਪੜ੍ਹਦੇ ਪਏ ਅੱਜ, ਆਹੜਾ ਗੁਰੂ ਗ੍ਰੰਥ ਸਾਹਿਬ ਚਰਨਾਂ 'ਚੋਂ ਅਸੀਂ ਉਪਦੇਸ਼ ਹਾਸਲ ਕਰਕੇ ਆਪਣਾ ਜੀਵਨ ਸਵਾਰਦੇ ਪਏ ਹਾਂ। ਅਤੇ ਗੁਰੂ ਸਾਹਿਬ ਕਹਿਣ ਲੱਗੇ, ਕਹਿੰਦੇ ਕਦੀ ਵਿਚਾਰੀ ਸੁਕਰਮ ਹੋਏ ਪਸਰਿਆ, ਕਹਿੰਦੇ ਸਾਰੀ ਕਮਾਈ ਉਹਨਾਂ ਸੰਤਾਂ, ਉਹਨਾਂ ਮਹਾਂਪੁਰਖਾਂ, ਉਹਨਾਂ ਗੁਰੂਆਂ ਦੀ, ਜਿਹੜੀ ਅੱਜ ਸੰਸਾਰ ਦੇ ਵਿੱਚ ਚੰਗੇ ਗੁਣ ਲੈ ਕੇ ਅਤੇ ਸੰਸਾਰ 'ਚ ਪਸਰਦਾ ਪਿਆ ਪਸਾਰਾ ਹੈ, ਕਹਿੰਦਾ ਪਾ ਲੋਕਾਂ ਤੱਕ ਇਹ ਸੁਨੇਹਾ ਪਹੁੰਚ ਰਿਹਾ ਹੈ, ਕਹਿੰਦਾ ਇਹ ਉਹਨਾਂ ਦੀ ਕਮਾਈ ਹੈ, ਉਹਨਾਂ ਨੇ ਕਮਾਈ ਕੀਤੀ ਹੈ, ਉਹਨਾਂ ਨੇ ਇਸ ਕਮਾਈ ਨੂੰ ਕਰਕੇ ਔਰ ਇਸ ਨਾਮ ਦੀ ਵਰਤੋਂ ਕਰਕੇ। ਧਿਆਨ ਦਿਓ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅਸੀਂ ਲੋਕ ਸੁਣਦੇ ਹਾਂ ਵੀ ਕੋਈ ਦਵਾਈ ਤਿਆਰ ਕੀਤੀ, ਉਹਦਾ ਚੂਹਿਆਂ 'ਤੇ ਪ੍ਰੈਕਟੀਕਲ ਕੀਤਾ, ਕੋਈ ਦਵਾਈ ਤਿਆਰ ਕੀਤੀ ਆ ਖਰਗੋਸ਼ 'ਤੇ ਪ੍ਰੈਕਟੀਕਲ ਕੀਤਾ, ਫਿਰ ਉਹ ਸਾਨੂੰ ਦੱਸਦੇ ਆ ਵੀ ਇਹ ਦਵਾਈ ਕਾਰਗਰ ਆ, ਇਹਦਾ ਅਸੀਂ ਤਜਰਬਾ ਕਰ ਚੁੱਕੇ ਹਾਂ, ਇਹਦੇ ਨਾਲ ਚੂਹਾ ਠੀਕ ਹੋਇਆ, ਇਹਦੇ ਨਾਲ ਖਰਗੋਸ਼ ਠੀਕ ਹੋਇਆ, ਪਰ ਕੋਈ ਵਿਰਲਾ ਹੀ ਹੈ ਆਪਣੀ ਦਵਾਈ ਤਿਆਰ ਕਰਕੇ ਅਤੇ ਆਪਣੇ 'ਤੇ ਤਜਰਬਾ ਕਰੇ, ਕੋਈ ਨਹੀਂ ਕਰਦਾ। ਮਨ ਵਿੱਚ ਖਤਰਾ ਹੈ, ਕੀ ਕਹਿੰਦਾ ਹੈ ਵੀ ਹੋ ਸਕਦਾ ਕਿਤੇ ਸਾਈਡ ਇਫੈਕਟ ਲਾ ਜਾਵੇ ਅਤੇ ਪਹਿਲਾਂ ਮੇਰੀ ਮੌਤ ਹੋ ਜਾਵੇ, ਅਤੇ ਵਿਚਾਰ ਕਰਿਓ। ਗੁਰੂ ਸਾਹਿਬ ਬਣ ਕਹਿੰਦੇ ਤੁਸੀਂ ਭੱਜਦੇ ਫਿਰਦੇ ਹੋ, ਅਸੀਂ ਤਾਂ ਦਵਾਈ ਮਰਨ ਲਈ ਤਿਆਰ ਕੀਤੀ ਹੈ। ਕਹਿੰਦੇ ਅਗਰ ਆਉਣਾ ਆ ਸਾਨੂੰ ਮਿਲਣਾ ਆ ਤਾਂ ਸਭ ਤੋਂ ਪਹਿਲਾਂ ਸਾਨੂੰ ਉਹ ਮਿਲ ਸਕਦਾ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡਾ। ਅਸ ਕਹਿਣ ਲੱਗੇ ਪਹਿਲਾਂ ਮਰਨਾ ਕਬੂਲ ਕਰ, ਹੁਣ ਜੇ ਪੁਰਾਣੀ ਮਰਨਾ ਕਬੂਲ ਨਹੀਂ ਕਰੂਗਾ ਤਾਂ ਵੀ ਇਹ ਦਵਾਈ ਇਫੈਕਟ ਨਹੀਂ ਕਰਦੀ। ਸਭ ਤੋਂ ਪਹਿਲਾਂ ਮਰਨਾ ਕਬੂਲ ਕਰਨਾ, ਕਿਹਦਾ ਮਰਨਾ? ਮਨ ਦਾ ਮਰਨਾ। ਮਰਨਾ ਅੱਖਰ ਵਰਤਿਆ ਕਦ ਲਈ? ਪਹਿਲਾਂ ਮਰਨ ਕਬੂਲ ਤਾਂ ਵਰਤਿਆ ਹੈ ਕਿ ਜਿੰਨਾ ਚਿਰ ਸਾਡੇ ਕੋਲ ਜੀਵਨ ਹੈ, ਜੀਵਨ ਚਾਹੀਦਾ ਤਾਂ ਸੰਸਾਰ ਦੇ ਪਦਾਰਥ ਚਾਹੀਦੇ, ਸੰਸਾਰ ਵਲਖੇ 'ਚ ਜਾਣੀ ਜਾਣੀ ਹੈ, ਸੰਪਰਕ 'ਚ ਜਾਣਾ ਹੀ ਜਾਣਾ। ਕਹਿੰਦੇ ਪਹਿਲਾਂ ਮਰਨ ਕਬੂਲ, ਜਦੋਂ ਤੋਂ ਮਰਨਾ ਕਬੂਲ ਹੈ ਤੇਰਾ ਸੰਸਾਰ ਤੋਂ ਸੰਪਰਕ ਟੁੱਟ ਜਾਣਾ। ਜਿੱਦਣ ਸੰਪਰਕ ਟੁੱਟ ਗਿਆ ਤਾਂ ਧਿਆਨ ਦਿਓ, ਜਿਨ੍ਹਾਂ ਦਾ ਸੰਸਾਰ ਤੋਂ ਸੰਪਰਕ ਟੁੱਟਦਾ ਉਹਨਾਂ ਦਾ ਅਹੰਕਾਰ ਨਾਲ ਸੰਪਰਕ ਹੋ ਜਾਂਦਾ, ਇੱਕ ਨਾਲ ਸੰਪਰਕ 'ਤੇ ਰਹਿਣਾ ਹੀ ਰਹਿਣਾ। ਅਤੇ ਗੁਰੂ ਸਾਹਿਬ ਬਣ ਕਹਿਣ ਲੱਗੇ, ਕਹਿਣ ਲੱਗੇ ਭਾਈ ਦੇਖ, ਜੇ ਤੈਨੂੰ ਇਹ ਦਾਤ ਮਿਲੀ ਹੈ ਨਾ, ਤੈਨੂੰ ਇਹ ਸੁੰਦਰ ਸਮਾਂ ਮਿਲਿਆ ਨਾ, ਤਾਂ ਕੀ ਕਰ? ਤੂੰ ਗੁਰੂ ਨਾਲ ਸੰਪਰਕ ਕਰ, ਅਤੇ ਸੰਪਰਕ ਤਾਂ ਹੋਣਾ ਗੁਰੂ ਨਾਲ ਜੇ ਮਰਨਾ ਕਬੂਲ ਕਰਦਾ, ਤੇ ਜੇ ਮਰਨਾ ਕਬੂਲ ਨਹੀਂ ਕਰਦਾ ਤਾਂ ਤੂੰ ਸੰਪਰਕ 'ਚ ਨਹੀਂ ਆ ਸਕਦਾ। ਇਸ ਕਰਕੇ ਕੀ ਕਰ ਕਿ ਤੂੰ ਸੰਸਾਰ ਤੋਂ ਮਰਨਾ ਕਬੂਲ ਕਰਦਾ, ਭਾਵਨਾ ਪਰਾਂ ਹੋ, ਪਰਾਂ ਹੋ ਕੇ ਅਤੇ ਗੁਰੂ ਨਾਲ ਸੰਪਰਕ ਕਰ। ਜਦੋਂ ਗੁਰੂ ਦੇ ਸੰਪਰਕ ਵਿੱਚ ਆਵੇਗਾ, ਹੁਣ ਧਿਆਨ ਦੇਣਾ, ਆਪਾਂ ਕਿਸੇ ਦੇ ਸੰਪਰਕ ਵਿੱਚ ਜਾਂਦੇ ਹਾਂ ਅਤੇ ਸਾਡਾ ਜਿੱਦਾਂ ਅਸੀਂ ਉਹਦੇ ਸੰਪਰਕ ਵਿੱਚ ਜਾਂਦੇ ਹਾਂ, ਸਾਨੂੰ ਉਹਦੇ ਕੋਲੋਂ ਬਿਮਾਰੀ ਮਿਲਦੀ ਹੈ ਕੋਈ, ਠੀਕ ਹੈ, ਉਹਦੇ ਵਿਚਾਰ ਮਿਲਦੇ, ਉਹਦੇ ਨਾਲ ਟੱਚ ਕਰਕੇ ਉਹਨੂੰ ਜਿਹੜਾ ਰੋਗ ਲੱਗਾ ਸਾਨੂੰ ਮਿਲਦਾ। ਪਰ ਧਿਆਨ ਦਿਓ, ਜਦੋਂ ਅਸੀਂ ਸੰਸਾਰ ਤੋਂ ਸੰਪਰਕ ਤੋੜ ਕੇ ਗੁਰੂ ਨਾਲ ਸੰਪਰਕ ਕਰਦੇ ਹਾਂ ਤਾਂ ਸਾਨੂੰ ਗੁਰੂ ਦੇ ਚਰਨਾਂ 'ਚੋਂ ਗੁਰੂ ਦੇ ਵਿਚਾਰ ਮਿਲਦੇ ਆ, ਸਾਨੂੰ ਗੁਰੂ ਦੇ ਚਰਨਾਂ ਦੇ ਵਿੱਚੋਂ ਨਾਮ ਦੀ ਸੋਝੀ ਮਿਲਦੀ ਆ, ਸ਼ਬਦ ਦੀ ਸੋਝੀ ਮਿਲਦੀ ਹੈ। ਫਿਰ ਗੁਰੂ ਸਾਹਿਬ ਨੂੰ ਕਹਿਣ ਲੱਗੇ, ਕਹਿਣ ਲੱਗੇ ਜਦੋਂ ਤੇਰਾ ਗੁਰੂ ਨਾਲ ਸੰਪਰਕ ਜੁੜ ਗਿਆ, ਠੀਕ ਹੈ ਬਈ, ਅਤੇ ਜਿਹੜਾ ਪਸਾਰਾ ਪਸਰਿਆ ਹੋਇਆ ਹੈ ਗੁਰੂਆਂ ਦਾ, ਸੰਤਾਂ ਮਹਾਂਪੁਰਖਾਂ ਦਾ, ਕਹਿਣ ਲੱਗੇ ਭਾਈ ਜਦੋਂ ਉਹ ਸੰਪਰਕ ਵਿੱਚ ਤੂੰ ਆ ਜਾਏਗਾ ਤਾਂ ਕੀ ਹੋਊਗਾ? ਹਰ ਹਾਂ ਦੁੱਖ ਰੋਗ ਸਭ ਪਾਪ ਤਨ 'ਤੇ ਖਿਸਰਿਆ। ਦੇਖੋ ਆਖਰ ਦੇ ਵਿੱਚ ਉਹਨਾਂ ਨੇ ਆ ਕੇ ਗੱਲ ਨਿਬੇੜ ਦਿੱਤੀ ਗੁਰੂ ਸਾਹਿਬਾਂ ਨੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਕਹਿ ਲੱਗੇ ਜਦੋਂ ਸੰਪਰਕ ਵਿੱਚ ਆ ਜਾਏਗਾ, ਹਰ ਹਾਂ ਦੁੱਖ ਰੋਗ ਸਭ ਪਾਪ ਤਨ 'ਤੇ ਖਿਸਰਿਆ, ਖਿਸਰੇ ਦਾ ਪਾਉਂਦਾ ਦੂਰ ਹੋ ਜਾਂਦੇ ਆ। ਕਹਿਣ ਲੱਗੇ ਵੀ ਦੇਖ ਵਿਚਾਰ, ਜਿੱਦਣ ਤੇਰੀ ਮਨ ਬਿਰਤੀ ਗੁਰੂ ਦੇ ਸੰਪਰਕ ਵਿੱਚ ਆ ਜਾਏਗੀ, ਆ ਗੁਰੂ ਦੇ ਚਰਨਾਂ ਵਿੱਚੋਂ ਤੈਨੂੰ ਜਦੋਂ ਚੰਗੇ ਵਿਚਾਰ ਮਿਲਣਗੇ, ਜਦੋਂ ਗੁਰੂ ਦੇ ਵਿਚਾਰਾਂ ਨਾਲ ਤੇਰਾ ਨਾਤਾ ਜੁੜ ਜਾਏਗਾ, ਫਿਰ ਤੇਰੀ ਸੁੱਤ ਸ਼ਬਦ ਨਾਲ ਜੁੜੇਗੀ, ਫਿਰ ਤੈਨੂੰ ਸਮਝ ਲੱਗੇਗੀ। ਜਦੋਂ ਆਪਾਂ ਡਾਕਟਰ ਕੋਲ ਜਾਂਦੇ ਹਾਂ ਅਤੇ ਡਾਕਟਰ ਸਾਹਿਬ ਨੂੰ ਆਪਾਂ ਆਪਣਾ ਰੋਗ ਦੱਸਦੇ ਅਤੇ ਡਾਕਟਰ ਸਾਹਿਬ ਸਾਨੂੰ ਦਵਾਈ ਦੱਸਦੇ ਆ, ਅਗਰ ਦਵਾਈ ਧਿਆਨ ਨਾਲ ਨਾ ਸੁਣੀਏ ਤਾਂ ਕਈ ਵਾਰੀ ਉਲਟੀ ਪੁਲਟੀ ਖਾਧੀ ਜਾਂਦੀ ਅਤੇ ਆਪਾਂ ਕੋਈ ਕਹਿੰਦੇ ਹਾਂ ਉਹ ਆਰਾਮ ਨਹੀਂ ਆਇਆ। ਜਿੱਦਾਂ ਗੁਰੂ ਜੀ ਕਹਿਣ ਲੱਗੇ ਕਿ ਗੁਰੂ ਦੇ ਸੰਪਰਕ ਵਿੱਚ ਆ ਕੇ ਜਦੋਂ ਨਾਮ ਸਿਮਰਨ ਕਰੇਗਾ, ਠੀਕ ਹੈ ਬਈ, ਹੁਣ ਵਾਹਿਗੁਰੂ ਵਾਹਿਗੁਰੂ ਤਾਂ ਕਰੀ ਗਿਆ ਪਰ ਪਰਹੇਜ਼ ਨਹੀਂ ਰੱਖਿਆ ਤਾਂ ਵੀ ਗੜਬੜ ਹੋ ਜਾਣੀ। ਜਦੋਂ ਗੁਰੂ ਦੇ ਸੰਪਰਕ ਵਿੱਚ ਰਹੇਗਾ ਔਰ ਫਿਰ ਤੂੰ ਇਹ ਦਵਾਈ ਖਾਵੇਂਗਾ, ਨਾਮ ਸਿਮਰਨ ਕਰੇਗਾ, ਤਾਂ ਕਰੋਨਾ ਵਾਇਰਸ ਤੇਰੇ 'ਤੇ ਕੋਈ ਇਫੈਕਟ ਨਹੀਂ ਕਰ ਸਕਦਾ। ਇਹੋ ਜਿਹਾ ਮੌਕਾ ਆਇਆ ਇਸ ਵੇਲੇ
कि गुरु प्यारी साहब संगत जी वो गल बिल्कुल सोलह ने सचा कि काम परे हर सिमरी ऐसा सिमरो नित। जो मुसीबत पैंती आप कि वाहगुरू वाहगुरू करते हैं, अब सब दुनिया कर रही है, ऐसा सिमरो नित कि लगातार ही करते रहो, भला होंदा नहीं, होंदा नहीं। क्यों? आप सवेरे उठ के घड़ी पल दस मिनट अद्धा घंटा को घंटा चौंकड़ा मार के बह जाता, उस तो बाद संसार के रजीवें ठीक है लग जाता, वह माड़ा जहा कोई काम मड़ जाता, कोई प्रॉब्लम आ जाती है, वो उत्थे जिहड़ा सवेरे उन्हें वाहगुरू वाहगुरू किया उत्थे तोल दिंदा, फट तोल दिंदा। किवें तोलदा? जाके देखो वह काम बनया नहीं तो वो मन च विचार पैदा हो जाता ना, सवेरे अद्धा घंटा बहन का फायदा की जो काम ही नहीं बनया, तो वो नाल दी नाल तोल दिंदा, खत्म हो जाता। ठीक है, ये चीज़ां जिहड़ियां ध्यान देने वालियां ने गुरु साहब ने समझाते पे ने, कहिंदा हर हां दुख रोग सब पाप। ठीक है, आंदा दुख की है? दुख विछोड़ा, परमात्मा तो विछड़े दुख लगा है, उस विछोड़े में जो कुछ करने रोग बन गए। ठीक है, होर जो कर्म किए पाप बन गए, तो गुरु साहब बन कह लगे दुख रोग सब पाप। तन ते खिसरिया, तन की है? ज्ञान इंद्र। यह साढ़े ज्ञान इंद्र ही साढ़े पापा नू ते साढ़े अंदर रोगों नू जन्म देंदे आ। इन्ह ज्ञान इंद्रियों के नाल ही असी किसी नू वेखदे आ ते मन च पाप पैदा हो जाता, किसी वेले साढ़े मन च नफरत पैदा हो जाती, भी पाप ही है, किसी के प्रति दुश्मनी पैदा हो जाती, पाप ही है। ठीक है, इन ज्ञान इंद्रियों के नाल साढ़े अंदर सूक्ष्म पाप पैदा होंदे, सूक्ष्म जर्म पैदा होंदे। ठीक है, काम क्रोध लोभ मोह अहंकार की है? सूक्ष्म है, यह स्थूल नहीं है। ठीक है, तुहाडे अंदर कोई वासना है तुहानू पता, किसी होर नू नहीं पता, दिखदी नहीं है। तुहाडे अंदर कोई कामना है तुहानू पता है, किसी नू दिसदी थोड़ी। सूक्ष्म किनू कहिंदे आ? जो दिसदा नहीं है। मन की है? सूक्ष्म है, तो शरीर की अस्थूल है, दिखता है, पर तुहाडे अंदर दे विचार जिहड़े सूक्ष्म है दिसदे नहीं किसी। वो फिर गुरु जी कहन लगे, कहिंदे अंदर दे जिहड़े सूक्ष्म विचार आ गुरु साहब ने कहिंदे ये भी खत्म हो जाते हैं, जिहड़े आपां अपने ज्ञान इंद्रियों के जरिए अंदर ले जाने। ठीक है, कन्ना दे नाल कहिंदी निंदिया सुनी बड़े खुश होए, ये खत्म हो जाते हैं। ठीक है, जबान दे नाल कहिंदी निंदिया कर दित्ती, किसे नूं माड़ा कह दिता, ठीक है, वो अंदर चीज़ पई सी तां ही आया ना भी माड़ा बंदा, वो कहिंदे सब खत्म हो जाते हैं। कदों खत्म होंदे आ? जदों असीं नाम नाल जुड़े होंदे आ, जदों शब्द की दवाई खाने। सो तुहाडे चरणां च बेनती है कि करोना वायरस तो डरन की लोड़ नहीं है। ठीक है, अपने घरां विच रहो, नाम सिमरन करो, जिन्ना इस वेले मौका जिन्ना वध तो वध वाहगुरू वाहगुरू सिमरन कर सकते हो, राम राम कर सकते हो, अल्लाह अल्लाह कर सकते हो। ठीक है, गुरु रूप प्यारी साहब संगत जीओ, गुरबाणी नूं ध्यान नाल पढ़ो, उच लिखिया कोई बोले राम राम कोई खुदा है। ठीक है भाई, सो आप जी जिन्ना सिमरन करोगे, इस सिमरन ही आप जी के उत्ते कोई करोना वायरस का इफेक्ट नहीं होने देगा, और यह सिमरन ही बचा है हर एक महामारी तो। महामारी तो सानू तो जन्मा जन्मा की लगी है, ये फैली है। ठीक है भाई, पर आप सिमरन करते रहिए, अज भी इस महामारी का कोई असर नहीं हो, मालिक चढ़दियाँ कला करे। आओ इतने समाप्ति करते फतेह के जाइए। वाहेगुरु जी का खालसा, वाहेगुरु जी की फतेह।